ਆਸਾ ਮਹੱਲਾ ਪੰਜਵਾਂ ਕਾਮ ਕ੍ਰੋਧ ਮਾਇਆ ਮਦ ਮਤ ਸਰ ਏ ਖੇਲਤ ਸਭ ਜੂਐ ਹਾਰੇ ਸਤ ਸੰਤੋਖ ਦਇਆ ਧਰਮ ਸੱਚ ਏ ਆਪਣੈ ਗ੍ਰਹਿ ਭੀਤਰ ਵਾਰੇ ਜਨਮ ਮਰਨ ਚੂਕੇ ਸਭ ਭਾਰੇ ਮਿਲਤ ਸੰਗ ਭਇਓ ਮਨ ਨਿਰਮਲ ਗੁਰਪੂਰੈ ਲੈ ਖਿਨ ਵਹਿ ਤਾਰੇ ਰਹਾ ਸਭ ਕੀ ਰੇਨ ਹੋਏ ਰਹਿ ਮਨੁਆ ਸਗਲੇ ਦੀਸਾ ਮੀਤ ਪਿਆਰੇ ਸਭ ਮਦੇ ਰਵਿਆ ਮੇਰਾ ਠਾਕੁਰ ਦਾਨ ਦੇ ਸਭ ਜੀ ਸਮਾਰੇ ਏਕੋ ਏਕ ਆਪ ਇੱਕ ਏਕੈ ਏਕੈ ਹੈ ਸਗਲਾ ਪਾ ਸਾਰੇ ਜਪ ਜਪ ਹੋਏ ਸਗਲ ਸਾਧ ਜਨ ਏਕ ਨਾਮ ਧਿਆਏ ਬਹੁਤ ਉਧਾਰੇ ਗਹਿਰ ਗੰਭੀਰ ਬੇਅੰਤ ਗੁਸਾਈ ਅੰਤ ਨਹੀਂ ਕਿਜ ਪਾਰਾ ਵਾਰੇ ਤੁਮਰੀ ਕਿਰਪਾ ਤੇ ਗੁਣ ਗਾਵੈ ਨਾਨਕ ਧਿਆਇ ਧਿਆਇ ਪ੍ਰਭ ਕਉ ਨਮਸਕਾਰੇ ਆਸਾ ਮਹੱਲਾ ਪੰਜਵਾ ਤੂੰ ਬੇਅੰਤ ਅਵਗਤ ਗੋਚਰ ਇਹੋ ਸਭ ਤੇਰਾ ਆਕਾਰ ਕਿਆ ਹਮ ਜੰਤ ਕਰਹਾ ਚਤੁਰਾਈ ਜਾਂ ਸਭ ਕੇ ਤੁਜੈ ਮਝਾਰਿਮ ਮੇਰੇ ਸਤਿਗੁਰ ਆਪਣੇ ਬਾਲਕ ਰਾਖੋ ਲੀਲਾ ਧਾਰਿਮ ਦੇਹੋ ਸੁਮਤ ਸਦਾ ਗੁਣ ਗਾਵਾ ਮੇਰੇ ਠਾਕੁਰ ਅਗਮਾ ਪਾਰ ਰਹਾ ਜੈਸੇ ਜਨਨ ਜਠਰ ਮੈਂ ਪ੍ਰਾਣੀ ਉਹ ਰਾਤਾ ਨਾਮ ਆਧਾਰੇ ਅੰਧ ਕਰੈ ਸਾਸ ਸਾਸ ਸੰਵਾਰੈ ਨਾ ਪੋਹੈ ਅਗਨਾਰੀ ਪਰ ਧਨ ਪਰ ਦਾਰਾ ਪਰ ਨਿੰਦਾ ਇਨ ਸਿਉ ਪ੍ਰੀਤ ਨਿਵਾਰੇ ਚਰਨ ਕਮਲ ਸੇਵੀ ਹਿਰਦੇ ਅੰਤਰ ਗੁਰ ਪੂਰੇ ਕੈ ਆਧਾਰ ਗ੍ਰਿਹੋ ਮੰਦਿਰ ਮਹਲਾ ਜੋ ਦੀਸਹਿ ਨਾ ਕੋਈ ਸੰਗਾਰੇ ਜਬ ਲਗ ਜੀਵੈ ਕਲੀ ਕਾਲ ਮਹਿ ਜਨ ਨਾਨਕ ਨਾਮ ਸੰਹਾਰੇ ਆਸਾ ਕਰ ਤੀਜਾ ਮਹੱਲਾ ਪੰਜਵਾਂ ਇੱਕ ਓਂਕਾਰ ਸਤਿਗੁਰ ਪ੍ਰਸਾਦਿ ਰਾਜ ਮਿਲਕ ਜੋਬਨ ਗ੍ਰਹਿ ਸੋਭਾ ਰੂਪਵੰਤ ਜੋਵਾਨੀ ਬਹੁਤ ਦਰਬ ਹਸਤੀ ਅਰ ਕੋੜੇ ਲਾਲ ਲਾਸ ਬਿਆਨੀ ਆਗੈ ਦਰਗਹਿ ਕਾਮ ਨ ਆਵੈ ਛੋੜ ਚਲੈ ਅਭਿਮਾਨੀ ਕਾਹੇ ਏਕ ਬਿਨਾ ਚਿਤ ਲਾਈਐ ਉਠਤ ਬੈਠਤ ਸੋਵਤ ਜਾਗਤ ਸਦਾ ਸਦਾ ਹਰ ਧਿਆਈਐ ਰਾਵ ਮਹਾ ਬਚਿੱਤਰ ਸੁੰਦਰ ਆਖਾੜੇ ਰਣ ਮਹਿ ਜਿਤੇ ਪਵਾੜੇ ਹਉ ਮਾਰੋ ਹਉ ਬੰਧੋ ਛੋਡੋ ਮੁਖ ਤੇ ਏ ਬਵਾੜੇ ਆਇਆ ਹੁਕਮ ਪਾਰ ਬ੍ਰਹਮ ਕਾ ਛੋੜ ਚਲਿਆ ਏਕ ਦਿਹਾੜੇ ਕਰਮ ਧਰਮ ਜੁਗਤ ਬਹੁ ਕਰਤਾ ਕਰਨੈ ਹਾਰ ਨਾ ਜਾਣੈ ਉਪਦੇਸ਼ ਕਰੈ ਆਪ ਨਾ ਕਮਾਵੈ ਤਤ ਸਬਦ ਨਾ ਪਛਾਨੈ ਨਾਂਗਾ ਆਇਆ ਨਾਂਗੋ ਜਾਸੀ ਜਿਉ ਹਸਤੀ ਖਾਕ ਛਾਨੈ ਸੰਤ ਸੱਜਣ ਸੁਨੋ ਸਭ ਮੀਤਾ ਝੂਠਾ ਇਹੋ ਪਸਾਰਾ ਮੇਰੀ ਮੇਰੀ ਕਰ ਕਰ ਡੂਬੇ ਖਪ ਖਪ ਮੋਏ ਗੁਵਾਰਾ ਗੁਰਮਿਲ ਨਾਨਕ ਨਾਮ ਧਿਆਇਆ ਸਾਚ ਨਾਮ ਨਿਸਤਾਰਾ ਰਾਗ ਆਸਾ ਘਰ ਪੰਜਵਾ ਮਹੱਲਾ ਪੰਜਵਾ ਇੱਕ ਓਅੰਕਾਰ ਸਤਿਗੁਰ ਪ੍ਰਸਾਦ ਭ੍ਰਮ ਮਹਿ ਸੋਈ ਸਗਲ ਜਗਤ ਧੰਦ ਅੰਧ ਕੋਉ ਜਾਗੈ ਹਰ ਜਨ ਮਹਾ ਮੋਹਨੀ ਮਗਨ ਪ੍ਰਿਆ ਪ੍ਰੀਤ ਪ੍ਰਾਨ ਕੋਉ ਤਿਆਗੈ ਵਿਰਲਾ ਚਰਨ ਕਮਲਿਆ ਨੂਪ ਹਰ ਸੰਤ ਮੰਤ ਕੋਉ ਲਾਗੈ ਸਾਧੂ ਨਾਨਕ ਸਾਧੂ ਸੰਗ ਜਾਗੇ ਗਿਆਨ ਰੰਗ ਵਡਭਾਗੇ ਕਿਰਪਾ ਇੱਕ ਓਅੰਕਾਰ ਸਤਿਗੁਰ ਪ੍ਰਸਾਦ ਰਾਗ ਆਸਾ ਘਰ ਛੇਵਾਂ ਮਹੱਲਾ ਪੰਜਵਾਂ ਜੋ ਤੁਧ ਭਾਵੈ ਸੋ ਪਰਵਾਨਾ ਸੂਖ ਸਾਜ ਮਨ ਸੋਈ ਕਰਨ ਕਾਰਨ ਸਮਰਾਥਿਆ ਪਾਰਾ ਅਵਰ ਨਾਹੀ ਰੇ ਕੋਈ ਤੇਰੇ ਜਨ ਰਸਕ ਰਸਕ ਗੁਣ ਗਾਵਹਿ ਮਸਲ ਮਤਾ ਸਿਆਣ ਪਜਾਨ ਕੀ ਜੋ ਤੂੰ ਕਰਹਿ ਕਰਾਵਹਿ ਰਹਾਉ ਅੰਮ੍ਰਿਤ ਨਾਮ ਤੁਮਾਰਾ ਪਿਆਰੇ ਸਾਧ ਸੰਗ ਰਸ ਪਾਇਆ ਤ੍ਰਿਪਤ ਗਹਿ ਸਹੀ ਜਨ ਪੂਰੇ ਸੁਖ ਨਿਧਾਨ ਹਰਿ ਗਾਇਆ ਜਾ ਕਉ ਟੇਕ ਤੁਮਾਰੀ ਸਵਾਮੀ ਤਾ ਕਉ ਨਾਹੀ ਚਿੰਤਾ ਜਾ ਕਉ ਦਇਆ ਤੁਮਾਰੀ ਹੋਈ ਸੇ ਸਾਹ ਭਲੇ ਭਗਵੰਤਾ ਪਰਮ ਮੋਹ ਤ੍ਰੋਹ ਸਭ ਨਿਕਸੇ ਜਬ ਕਾ ਦਰਸ਼ਨ ਪਾਇਆ ਵਰਤਨ ਨਾਮ ਨਾਨਕ ਸਚ ਕੀਨਾ ਹਰਿ ਨਾਮੇ ਰੰਗ ਸਮਾਇਆ ਆਸਾ ਮਹੱਲਾ ਪੰਜਵਾ ਜਨਮ ਜਨਮ ਕੀ ਮਲ ਧੋਵੈ ਪਰਾਈ ਆਪਣਾ ਕੀਤਾ ਪਾਵੈ ਇਹ ਆਸੋ ਨਹੀਂ ਦਰਗਾਹ ਢੋਈ ਜਮ ਪੁਰ ਜਾਇ ਪਚਾਵੈ ਨਿੰਦਕੇ ਅਹਿਲਾ ਜਨੁ ਗਵਾਇਆ ਪਹੁੰਚ ਨਾ ਸਾਕੈ ਕਾਹੂ ਵਾਤੈ ਆਗੈ ਠੌਰ ਨਾ ਪਾਇਆ ਰਹਾਉ ਕਿਰਤ ਪਿਆ ਨਿੰਦਕ ਵਪਰੇ ਕਾ ਕਿਆ ਉਹ ਕਰੈ ਵਿਚਾਰਾ ਤਹਾ ਬਿਗੂਤਾ ਜਾ ਕੋਇ ਨਾ ਰਾਖੈ ਉਹ ਕਿਸ ਪੈ ਕਰੇ ਪੁਕਾਰਾ ਨਿੰਦਕ ਕੀ ਕਤ ਕਤ ਹੂ ਨਾਹੀ ਖਸਮੈ ਏਵੈ ਭਾਣਾ ਜੋ ਜੋ ਨਿੰਦ ਕਰੇ ਸੰਤਨ ਕੀ ਤਿਉ ਸੰਤਨ ਸੁਖ ਮਾਨਾ ਸੰਤਾ ਟੇਕ ਤੁਮਾਰੀ ਸਵਾਮੀ ਤੂੰ ਸੰਤਨ ਕਾ ਸਹਾਈ ਕਹੋ ਨਾਨਕ ਸੰਤ ਹਰਿ ਰਾਖੇ ਨਿੰਦਕ ਦੀਏ ਰੁੜਾਈ ਆਸਾ ਮਹੱਲਾ ਪੰਜਵਾਂ ਬਾਹਰ ਧੋਏ ਅੰਤਰ ਮਨ ਵੈਰਾ ਦੋਏ ਠੌਰ ਆਪਣੇ ਖੋਏ ਈਆ ਕਾਮ ਕ੍ਰੋਧ ਮੋਏ ਵਿਆਪਿਆ ਆਗੈ ਮੁਸਮ ਸਿਰੋਏ ਗੋਬਿੰਦ ਭਜਨ ਕੀ ਮਤ ਹੈ ਹੋਰਾ ਵਰਮੀ ਮਾਰੀ ਸਾਫ ਨਾ ਮਰੀ ਨਾਮ ਨਾ ਸੁਣੀ ਡੋਰਾ ਰਹਾ ਮਾਇਆ ਕੀ ਕਿਰਤ ਛੋੜ ਗਵਾਈ ਭਗਤੀ ਸਾਰ ਨਾ ਜਾਣੈ
ਵੇਦ ਸ਼ਾਸਤਰ ਕੋ ਤਰਕ ਨ ਲਾਗਾ ਤਤ ਜੋਗ ਨ ਪਛਾਨੈ ਉਭਿਰ ਗਿਆ ਜੈਸਾ ਖੋਟਾ ਟਬੁਆ ਨਦਰ ਸਰਾ ਪਾਇਆ ਅੰਤਰ ਜਾਮੀ ਸਭ ਕੇ ਜਾਣੈ ਉਸ ਤੇ ਕਹਾ ਛਪਾਇਆ ਕੂੜ ਕਵਟ ਬੰਚ ਨਿਮੁਨਿਆਦਾ ਬਿਨਸ ਗਿਆ ਤਤ ਕਾਲੇ ਸਤ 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 ਨਾਨਕ ਕਹਿਆ ਆਪਣਾ ਹਿਰਦੈ ਦੇਖ ਸੰਭਾਲੇ ਆਸਾ ਮਹੱਲਾ ਪੰਜਵਾ ਉਦਮ ਕਰ ਤੋ ਵਹਿ ਮਨ ਨਿਰਮਲ ਨਾਚੈ ਆਪ ਨਿਵਾਰੇ ਪੰਚ ਜਨਾਲੇ ਵਸ ਰਾਖੈ ਮਨ ਭੈ ਕੰਕਾਰੇ ਤੇਰਾ ਜਨ ਨਿਰਤ ਘਰੇ ਗੁਣ ਗਾਵੈ ਰਵਾ ਪਖਾਵੈ ਤਾਲ ਘੁੰਗਰੂ ਅਨਹਦ ਸ਼ਬਦ ਵਜਾਵੈ ਰਹਾਉ ਪ੍ਰਥਮੇ ਮਨ ਪ੍ਰਬੋਧੈ ਆਪਣਾ ਪਾਛੈ ਅਵਰ ਰੀਝਾਵੈ ਰਾਮ ਨਾਮ ਜਬ ਹਿਰਦੈ ਜਾਪੈ ਮੁਖ ਤੇ ਸਗਲ ਸੁਣਾਵੈ ਕਰ ਸੰਗ ਸਾਧੂ ਚਰਨ ਪਖਾਰੈ ਸੰਤ ਧੂਰ ਤਨ ਲਾਵੈ ਮਨ ਤਨ ਅਰਪ ਧਰੇ ਗੁਰ ਆਗੈ ਸਤਿ ਪਦਾਰਥ ਪਾਵੈ ਜੋ ਜੋ ਸੁਣੈ ਪੇਖੈ ਲਾਏ ਸਰਧਾ ਤਾਕਾ ਜਨਮ ਮਰਨ ਦੁਖ ਭਾਗੈ ਐਸੀ ਨਿਰਤ ਨਰਕ ਨਿਵਾਰੈ ਨਾਨਕ ਗੁਰਮੁਖ ਜਾਗੈ ਆਸਾ ਮਹੱਲਾ ਪੰਜਵਾ ਅਧਮ ਚੰਡਾਲੀ ਭਈ ਬ੍ਰਾਹਮਣੀ ਸੂਦੀ ਤੇ ਸ੍ਰੇਸ਼ਟਾਈ ਰੇ ਪਾਤਾਲੀ ਆਖਾਸੀ ਸਖਨੀ ਲਾਹ ਪ੍ਰਭੂ ਜੀ ਕਾਈ ਰੇ ਘਰ ਕੀ ਬਿਲਾਈ ਅਵਰ ਸਿਖਾਈ ਮੂਸਾ ਦੇਖ ਡਰਾਈ ਰੇ ਅਜ ਕੈ ਵਸ ਗੁਰ ਕੀਨੋ ਕੇ ਹਰੀ ਕੂਕਰ ਤਿਨਹਿ ਲਗਾਈ ਰੇ ਰਹਾ ਬਾਜ ਥੂਨੀਆ ਛਪਰਾ ਥਾਮਿਆ ਨੀ ਕਰਿਆ ਘਰ ਪਾਇਆ ਰੇ ਬਿਰ ਜੜੀਏ ਲੈ ਜੜਿਓ ਜੜਾਵਾ ਥੇਵਾ ਅਚਰ ਜੁਲਾਇਆ ਰੇ ਦਾਦੀ ਦਾਦ ਨਾ ਪਹੁੰਚਣ ਹਾਰਾ ਚੂਪੀ ਨਿਰਨੋ ਪਾਇਆ ਰੇ ਮਾਲ ਬਗੀਚੈ ਬੈਠੀ ਲੇ ਮਿਰਤਕ ਨੈਣ ਦਿਖਾਲਣ ਧਾਇਆ ਰੇ ਸੂਈ ਅਜਾਣ ਕਹਿ ਮੈਂ ਜਾਨਾ ਜਾਨਣ ਹਾਰ ਨਾ ਛਾਨਾ ਰੇ ਕਹੋ ਨਾਨਕ ਗੁਰ ਇਮਿਓ ਪੀ ਆਇਆ ਰਸਕ ਰਸਕ ਬਿਗਸਾਨਾ ਰੇ ਆਸਾ ਮਹੱਲਾ ਪੰਜਵਾ ਬੰਧਨ ਕਾਟ ਵਿਸਾਰੇ ਔਗਣ ਆਪਣਾ ਬਿਰ ਸੰਭਾਰਿਆ ਹੋਏ ਕਿਰਪਾਲ ਮਾਤ ਪਿਤ ਨਿਆਈ ਵਾਰਕ ਜੋ ਪ੍ਰਤਿਪਾਰਿਆ ਗੁਰ ਸਿਖ ਰਾਖੇ ਗੁਰ ਗੋਪਾਲ ਕਾਢ ਲੀਏ ਮਹਾ ਭਉ ਜਲ ਤੇ ਆਪਣੀ ਨਦਰ ਨਿਹਾਲੇ ਰਹਾਓ ਜਾ ਕੈ ਸਿਵਰਣ ਜਮ ਤੇ ਛੁਟੀਐ ਹਲਤ ਪਲਤ ਸੁਖ ਪਾਈਐ ਸਾਸ ਗਿਰਾਸ ਜਪਹੁ ਜਪ ਰਸਨਾ ਨੀਤ ਨੀਤ ਗੁਣ ਗਾਈਐ ਭਗਤਿ ਪ੍ਰੇਮ ਪਰਮ ਪਦ ਪਾਇਆ ਸਾਧ ਸੰਗ ਦੁਖ ਨਾਠੇ ਛਿਜੈ ਨਾ ਜਾਏ ਕਿਛ ਭਉ ਨਾ ਵਿਆਪੇ ਹਰ ਧਨ ਨਿਰਮਲ ਗਾਠੇ ਅੰਤਕਾਲ ਪ੍ਰਭ ਭਏ ਸਹਾਈ ਇਤ ਉਤ ਰਾਖਣ ਹਾਰੇ ਪ੍ਰਾਨ ਮੀਤ ਹੀ ਤਨ ਮੇਰੈ ਨਾਨਕ ਸਦ ਬਲਿਹਾਰੇ ਆਸਾ ਮਹੱਲਾ ਪੰਜਵਾ ਜਾਂ ਤੂੰ ਸਾਹਿਬ ਤਾ ਭਉ ਕਿਹਾ ਹਉ ਤੁਧ ਬਿਨ ਕਿਸ ਸਾ ਲਾਹੀ ਏਕ ਤੂੰ ਤਾ ਸਭ ਕਿਛ ਹੈ ਮੈਂ ਤੁਧ ਬਿਨ ਦੂਜਾ ਨਾਹੀ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰੋ ਰਹਾਉ ਜਾਣ ਹੈ ਬਿਰਥਾ ਸਭਾ ਮਨ ਕੀ ਹੋਰ ਕਿਸ ਪੈ ਆਖ ਸੁਣਾਈਐ ਵਿਣ ਨਾਵੈ ਸਭ ਜਗ ਬੋਰਾਇਆ ਨਾਮ ਮਿਲੈ ਸੁਖ ਪਾਈਐ ਕਿਆ ਕਹੀਐ ਕਿਸ ਆਖ ਸੁਣਾਈਐ ਜੇ ਕਹਣਾ ਸੋ ਪ੍ਰਭ ਜੀ ਭਾਸੇ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਡਿਆਈ ਤਾਂ ਤੇਰੀ ਵਡਿਆਈ ਏ ਤੋ ਤੁਝੈ ਧਿਆਓ ਨਾਨਕ ਕੇ ਪ੍ਰਭ ਸਦਾ ਸੁਖਦਾਤੇ ਮੈਂ ਧਾਨ ਤੇਰਾ ਇੱਕ ਨਾਓ ਆਸਾ ਮਹੱਲਾ ਪੰਜਵਾ ਅੰਮ੍ਰਿਤ ਨਾਮ ਤੁਮਾਰਾ ਠਾਕੁਰ ਇਹੋ ਮਹਾਰਸ ਜਨ ਹੈ ਪੀਓ ਜਨਮ ਜਨਮ ਚੂਕੇ ਪੈ ਭਾਰੇ ਦੁਰਤ ਬਿਨਾਸਿਓ ਭਰਮ ਪੀਓ ਦਰਸ਼ਨ ਪੇਖਤ ਮੈਂ ਜੀਓ ਸੁਣ ਕਰ ਬਚਨ ਤੁਮਾਰੇ ਸਤਿਗੁਰ ਮਨ ਤਨ ਮੇਰਾ ਠਾਰਥੀਓ ਰਹਾਉ ਤੁਮਰੀ ਕਿਰਪਾ ਤੇ ਪਇਓ ਸਾਧ ਸੰਗ ਇਹੋ ਕਾਜ ਤੁਮ ਆਪ ਕੀਓ ਦਿੜ ਕਰ ਚਰਨ ਗਹੇ ਪ੍ਰਭ ਤੁਮਰੇ ਸਾਜੇ ਵਿਖਿਆ ਪਈ ਖੀਓ ਸੁਖ ਨਿਧਾਨ ਨਾਮ ਪ੍ਰਭ ਤੁਮਰਾ ਇਹੋ ਅਭਿਨਾਸੀ ਮੰਤਰ ਲਿਓ ਕਰ ਕਿਰਪਾ ਮੋਹੇ ਸਤਿਗੁਰ ਦੀਨਾ ਤਾਪ ਸੰਤਾਪ ਮੇਰਾ ਬੈਰ ਗਿਓ ਤਨ ਸੋ ਮਾਨਸ ਦੇਹੀ ਪਾਈ ਜਿਤ ਪ੍ਰਭ ਆਪਣੈ ਮੇਲ ਲਿਓ ਤਨ ਸੋ ਕਲਯੁਗ ਸਾਧ ਸੰਗ ਕੀਰਤਨ ਗਾਈਐ ਨਾਨਕ ਨਾਮ ਆਧਾਰ ਹੀਓ ਆਸਾ ਮਹੱਲਾ ਪੰਜਵਾ ਆਗੈ ਹੀ ਤੇ ਸਭ ਕਿਛੁ ਆਇ ਔਰ ਕੇ ਜਾਣੈ ਗਿਆਨਾ ਭੂਲ ਚੂਕ ਆਪਣਾ ਬਾਰ ਇਕ ਬਖਸਿਆ ਪਾਰ ਬ੍ਰਹਮ ਭਗਵਾਨਾ ਸਤਿਗੁਰ ਮੇਰਾ ਸਲਾ ਦਇਆਲਾ ਮੋਹਿ ਦੀਨ ਕੋ ਰਾਖ ਦੀਆ ਕਾਟਿਆ ਰੋਗ ਮਹਾ ਸੁਖ ਪਾਇਆ ਹਰਿ ਅੰਮ੍ਰਿਤ ਮੁਖ ਨਾਮ ਦੀਆ ਰਹਾਉ ਅਨਕ ਪਾਪ ਮੇਰੇ ਪਰ ਹਰਿਆ ਬੰਧਨ ਕਾਟੇ ਮੁਕਤ ਭਏ ਅੰਧ ਕੂ ਮਹਾ ਘੋਰ ਤੇ ਬਾਪ ਕਰਿ ਗੁਰ ਕਾਢ ਲੀਏ ਨਿਰਭਉ ਭਏ ਸਗਲ ਭਉ ਮਿਟਿਆ ਰਾਖੇ ਰਾਖਨ ਹਾਰੇ ਐਸੀ ਦਾ ਤੇਰੀ ਪ੍ਰਭ ਮੇਰੇ ਕਾਰਿ ਸਗਲ ਸਵਾਰੇ ਗੁੰਡ ਧਾਨ ਸਾਹਿਬ ਮਨ ਮੇਲਾ ਸ਼ਰਨ ਪਿਆ ਨਾਨਕ ਸੋ ਹੇਲਾ ਆਸਾ ਮਹੱਲਾ ਪੰਜਵਾ
ਤੂੰ ਵਿਸਰੈ ਤਾਂ ਸਭ ਕੋ ਲਾਗੂ, ਚੀਤ ਆਵਹਿ ਤਾਂ ਸੇਵਾ, ਅਵਰ ਨ ਕੋ ਦੂਜਾ ਸੂਜੈ, ਸਾਚੇ ਅਲਖ ਪੇਵਾ। ਚੀਤ ਆਵੈ ਤਾਂ ਸਦਾ ਦਇਆਲਾ, ਲੋਗਨ ਕਿਆ ਵਿਚਾਰੇ, ਬੁਰਾ ਭਲਾ ਕਹੋ ਕਿਸ ਨੂੰ ਕਹੀਐ, ਸਗਲੇ ਜੀ ਤੁਮਾਰੇ ਰਹਾਉ। ਤੇਰੀ ਟੇਕ ਤੇਰਾ ਆਧਾਰਾ, ਹਾਥ ਦੇ ਤੂੰ ਰਾਖੈ, ਜਿਸ ਜਨ ਉਪਰ ਤੇਰੀ ਕਿਰਪਾ, ਤਿਸ ਕੋ ਬਿਪਨਾ ਕੋ ਭਾਖੈ, ਉਹ ਸੁਖ ਉਹ ਵਡਿਆਈ, ਜੋ ਪ੍ਰਭ ਜੀਵਨ ਭਾਣੀ, ਤੂੰ ਦਾਨਾ ਤੂੰ ਸਦ ਮਿਹਰਬਾਨਾ, ਨਾ ਮਿਲੈ ਰੰਗ ਮਾਣੀ, ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ, ਆਸਾ ਮਹੱਲਾ ਪੰਜਵਾਂ। ਕਰ ਕਿਰਪਾ ਪ੍ਰਭ ਅੰਤਰ ਜਾਮੀ, ਸਾਧ ਸੰਗ ਹਰਿ ਪਾਈਐ, ਖੋਲ ਕਿਵਾਰ ਦਿਖਾਲੇ ਦਰਸ਼ਨ, ਪੁਨ ਰਵ ਜਨਮ ਨਾ ਆਈਐ, ਮਿਲੋ ਪ੍ਰੀਤਮ ਸਵਾਮੀ ਆਪਣੇ, ਸਗਲੇ ਦੁਖ ਰੋਰੇ ਪਾਰ, ਬ੍ਰਹਮ ਜਿਨ ਹਿਰਦੈ ਰਾਧਿਆ, ਤਾ ਕੈ ਸੰਗ ਤਰੋਰੇ ਰਹਾਉ। ਮਹਾ ਉਧਿਆਨ ਪਾਵ ਸਾਗਰ ਭੈ, ਹਰਕ ਸੋਗ ਮਹਿ ਬਸਨਾ, ਸਤਿਗੁਰ ਪੇਟ ਭਇਆ ਮਨ ਨਿਰਮਲ, ਜਪ ਅੰਮ੍ਰਿਤ ਹਰਿ ਰਸਨਾ, ਤਨ ਤਨ ਥਾਪ ਕੀਓ ਸਭ ਆਪਣਾ, ਕੋਮਲ ਬੰਧਨ ਬਾਂਧਿਆ, ਗੁਰ ਪ੍ਰਸਾਦ ਭੈ ਜਨ ਮੁਕਤੇ, ਹਰਿ ਹਰ ਨਾਮ ਆਰਾਧਿਆ। ਰਾਖ ਲੀਏ ਪ੍ਰਭ ਰਾਖਣ ਹਾਰੈ, ਜੋ ਪ੍ਰਭ ਆਪਣੇ ਭਾਣੇ, ਜੀਉ ਪਿੰਡ ਸਭ ਤੁਮਰਾ ਦਾਤੇ, ਨਾਨਕ ਸਤਿ ਗੁਰਬਾਣੇ, ਆਸਾ ਮਹੱਲਾ ਪੰਜਵਾਂ। ਮੋਹ ਮਰਨ ਨੀਤ ਤੇ ਛੁਟਕੀ, ਕੌਣ ਅਨੁਗ੍ਰਹ ਭਇਓਰੀ, ਮਹਾ ਮੋਹਨੀ ਤੁਧ ਨਾ ਵਿਆਪੈ, ਤੇਰਾ ਆਲਸ ਕਹਾ ਗਇਓਰੀ ਰਹਾਉ। ਕਾਮ ਕ੍ਰੋਧ ਅਹੰਕਾਰ ਗਾਖਰੋ, ਸੰਜਮ ਕੌਣ ਛੁਟਿਓਰੀ, ਸੁਰ ਨਰ ਦੇਵ ਅਸੁਰ ਤ੍ਰੈ ਗੁਣੀਆ, ਸਗਲੋ ਭਵਨ ਲੁਟਿਓਰੀ, ਦਾਵਾ ਅਗਨ ਬਹੁ ਤ੍ਰਿਣ ਜਾਲੇ, ਕੋਈ ਹਰਿਆ ਬੂਟ ਰਹਿਓਰੀ, ਐਸੋ ਸਮਰੱਥ ਵਰਨ ਨ ਸਾਕਉ, ਤਾਕਿ ਉਪਮਾ ਜਾਤ ਨਾ ਕਹਿਓਰੀ, ਕਾਜਰ ਕੋਟ ਮੈਂ ਭਈ ਨਾ ਕਾਰੀ, ਨਿਰਮਲ ਭਰਨ ਬਣਿਓਰੀ, ਮਹਾਮੰਤਰ ਗੁਰ ਹਿਰਦੈ ਬਸਿਓ, ਅਚਰਜ ਨਾਮ ਸੁਨਿਓਰੀ, ਕਰ ਕਿਰਪਾ ਪ੍ਰਭ ਨਦਰ ਅਵ ਲੋਕਨ, ਆਪਣਾ ਚਰਨ ਲਗਾਈ, ਪ੍ਰੇਮ ਭਗਤ ਨਾਨਕ ਸੁਖ ਪਾਇਆ, ਸਾਧੂ ਸੰਗ ਸਮਾਈ। ਇੱਕੋ ਓੰਕਾਰ ਸਤਿਗੁਰੂ ਪ੍ਰਸਾਦ, ਰਾਗ ਆਸਾ ਘਰ ਸਤਵਾਂ ਮਹੱਲਾ ਪੰਜਵਾਂ। ਲਾਲ ਚੋਲਨਾ ਤੈ ਤਨ ਸੋਹਿਆ, ਸੁਰਜਨ ਭਾਨੀ ਤਾਵਨ ਮੋਹਿਆ, ਕੌਣ ਬਣੀ ਰੀ ਤੇਰੀ ਲਾਲੀ, ਕੌਣ ਰੰਗ ਤੂੰ ਭਈ ਗੁਲਾਲੀ ਰਹਾਉ। ਤੁਮ ਹੀ ਸੁੰਦਰ ਤੁਮਹਿ ਸੁਹਾਗ, ਤੁਮ ਘਰ ਲਾਲਣ ਤੁਮ ਘਰ ਭਾਗ, ਤੂੰ ਸਤਵੰਤੀ ਤੂੰ ਪ੍ਰਧਾਨ, ਤੂੰ ਪ੍ਰੀਤਮ ਭਾਨੀ ਤੂੰ ਹੀ ਸੁਰ ਗਿਆਨ, ਪ੍ਰੀਤਮ ਭਾਨੀ ਤਾਂ ਰੰਗ ਗੁਲਾਲ, ਕਹੁ ਨਾਨਕ ਸੁਭ ਦ੍ਰਿਸ਼ਟਿਹਾਲ, ਸੁਨ ਰੀ ਸਖੀ ਇਹ ਹਮਰੀ ਕਾਲ, ਪ੍ਰਭ ਆਪ ਸਿਗਾਰ ਸਵਾਰ ਨਹਾਰ, ਰਹਾਉ ਦੂਜਾ ਆਸਾ ਮਹੱਲਾ ਪੰਜਵਾ। ਦੂਖ ਕਨੋ ਜਬ ਹੋਤੇ ਦੂਰੇ, ਅਬ ਮਸਲਤ ਮੋਹਿ ਮਿਲੀ ਹਦੂਰੇ, ਚੁਕਾ ਨਿਹੋਰਾ ਸਖੀ ਸਹੇਰੀ, ਪਰਮ ਗਿਆ ਗੁਰ ਪਿਰ ਸੰਗ ਮੇਰੀ, ਰਹਾਉ ਨਿਕਟ ਆਣ ਪ੍ਰਿਯ ਸੇਜ ਧਰੀ, ਕਾਣ ਕੱਢਣ ਦੇ ਛੂਟ ਭਰੀ, ਮੰਦਰ ਮੇਰਾ ਸਭ ਦੂਜਾਰਾ, ਅਨੰਦ ਬਨੋਦੀ ਖਸਮ ਹਮਾਰਾ, ਮਸਤਕ ਭਾਗ ਮੈਂ ਫਿਰ ਘਰ ਆਇਆ, ਫਿਰ ਸੁਹਾਗ ਨਾਨਕ ਜਨ ਪਾਇਆ, ਆਸਾ ਮਹੱਲਾ ਪੰਜਵਾਂ। ਸਾਚ ਨਾਮ ਮੇਰਾ ਮਨ ਲਾਗਾ, ਲੋਗਣ ਸਿਓ ਮੇਰਾ ਠਾਠਾ ਬਾਗਾ, ਬਾਹਰ ਸੂਤ ਸਗਲ ਸਿਓ ਮੌਲਾ, ਅਲਿਪਤ ਰਹੋ ਜੈਸੇ ਜਲ ਵਹਿ ਕੌਲਾ, ਰਹਾਓ ਮੁਖ ਕੀ ਬਾਤ ਸਗਲ ਸਿਓ ਕਰਤਾ, ਜੀ ਸੰਗ ਪ੍ਰਭ ਆਪਣਾ ਧਰਤਾ, ਦੀਸ ਆਵਧ ਹੈ ਬਹੁਤ ਭੀ ਹਾਲਾ, ਸਗਲ ਚਰਨ ਕੀ ਉਹ ਮਨ ਰਾਲਾ, ਨਾਨਕ ਜਨ ਗੁਰਪੂਰਾ ਪਾਇਆ, ਅੰਤਰੇ ਬਾਹਰੇ ਕੋ ਦਿਖਾਇਆ, ਆਸਾ ਮਹੱਲਾ ਪੰਜਵਾਂ। ਪਾਵ ਤਰਲੀਆ ਜੋਬਨ ਬਲੀਆ, ਨਾਮ ਬਿਨਾ ਮਾਟੀ ਸੰਗ ਰਲੀਆ, ਕਾਨ ਕੁੰਡਲੀਆ ਬਸਤਰ ਉਹ ਢਲੀਆ, ਸੇ ਸੁਖਲੀਆ ਮਨ ਗਿਰਬਲੀਆ, ਰਹਾਉ ਤਲੈ ਕੁੰਚਰੀਆ ਸਿਰ ਕਣਕ ਛਤਰੀਆ, ਹਰਿ ਭਗਤ ਮਿਨਾਲੇ ਤਰਨ ਗੱਡਲੀਆ, ਰੂਪ ਸੁੰਦਰੀਆ ਅਨਕੇ ਸਤਰੀਆ, ਹਰ ਰਸ ਬਿਨ ਸਭ ਸਵਾਦ ਫਿਕਰੀਆ, ਮਾਇਆ ਛਲੀਆ ਵਿਕਾਰ ਵਿਖੜੀਆ, ਸਰਨ ਨਾਨਕ ਪ੍ਰਭ ਪੁਰਖ ਦਇਆਲੀਆ, ਆਸਾ ਮਹੱਲਾ ਪੰਜਵਾਂ। ਏਕ ਬਗੀਚਾ ਪੇੜ ਕਨ ਕਰਿਆ, ਅੰਮ੍ਰਿਤ ਨਾਮ ਤਹਾ ਮੈਂ ਫਲਿਆ, ਐਸਾ ਕਰੋ ਵਿਚਾਰ ਗਿਆਨੀ, ਜਾਤੇ ਪਾਈਐ ਪਦ ਨਿਰਵਾਨੀ, ਆਸ ਪਾਸ ਬਿਖਵਾ ਕੇ ਕੁੰਟਾ, ਬੀਚ ਅੰਮ੍ਰਿਤ ਹੈ ਭਾਈ ਰੇ ਰਹਾ, ਸਿੰਚਨ ਹਾਰੇ ਏਕੈ ਮਾਲੀ, ਖਬਰ ਕਰਤ ਹੈ ਪਾਤ ਪਦ ਡਾਲੀ, ਸਗਲ ਬਨਸਪਤੀ ਆਣ ਜੜਾਈ, ਸਗਲੀ ਫੂਲੀ ਨਿਫਲ ਨਾ ਕਾਈ, ਅੰਮ੍ਰਿਤ ਫਲ ਨਾਮ ਜਿਨ ਗੁਰ ਤੇ ਪਾਇਆ, ਨਾਨਕ ਦਾਸ ਤਰੀ ਤਿਨ ਮਾਇਆ, ਆਸਾ ਮਹੱਲਾ ਪੰਜਵਾਂ। ਰਾਜ ਲੀਲਾ ਤੇਰੇ ਨਾਮ ਬਣਾਈ, ਯੋਗ ਬਣਿਆ ਤੇਰਾ ਕੀਰਤਨ ਗਾਈ, ਸਰਬ ਸੁਖਾ ਬਣੇ ਤੇਰਾ ਓਲੈ,
ਭ੍ਰਮ ਕੇ ਪਰਦੇ ਸਤਿਗੁਰ ਖੋਲੇ ਰਹਾਉ ਹੁਕਮ ਬੂਝ ਰੰਗ ਰਸ ਮਾਣੇ ਸਤਿਗੁਰ ਸੇਵਾ ਵਾ ਨਿਰਵਾਣੇ ਜਿਨ ਤੂੰ ਜਾਤਾ ਸੋ ਗ੍ਰਸਤ ਉਦਾਸੀ ਪ੍ਰਮਾਣ ਨਾਮ ਰਤਾ ਸੋਈ ਨਿਰਵਾਣ ਜਾ ਕੋ ਮਿਲਿਓ ਨਾਮ ਨਿਧਾਨਾ ਭਰਤ ਨਾਨਕ ਤਾ ਕਾ ਪੂਰ ਖਜ਼ਾਨਾ ਆਸਾ ਮਹੱਲਾ ਪੰਜਵਾ ਤੀਰਥ ਜਾਓ ਤਾ ਹਉ ਹਉ ਕਰਤੇ ਪੰਡਿਤ ਪੁੱਛੋ ਤਾ ਮਾਇਆ ਰਾਤੇ ਸੋ ਅਸਥਾਨ ਬਤਾਵੋ ਮੀਤਾ ਜਾ ਕੈ ਹਰਿ ਹਰ ਕੀਰਤਨ ਮੀਤਾ ਰਹਾ ਸ਼ਾਸਤਰ ਵੇਦ ਪਾਪ ਪੁੰਨ ਵਿਚਾਰ ਨਰਕ ਸੁਰ ਫਿਰ ਫਿਰ ਅਵਤਾਰ ਗ੍ਰਸਤ ਮਹਿ ਚਿੰਤ ਉਦਾਸ ਅਹੰਕਾਰ ਕਰਮ ਕਰਤ ਜੀ ਕਉ ਜੰਜਾਰ ਪ੍ਰਭ ਕਿਰਪਾ ਤੇ ਮਨ ਵਸਿਆਇਆ ਨਾਨਕ ਗੁਰਮੁਖ ਤਰੀ ਤਿਨ ਮਾਇਆ ਸਾਧ ਸੰਗ ਹਰ ਕੀਰਤਨ ਗਾਇਆ ਇਹੋ ਅਸਥਾਨ ਗੁਰੂ ਤੇ ਪਾਈਐ ਰਹਾਉ ਦੂਜਾ ਆਸਾ ਮਹੱਲਾ ਪੰਜਵਾ ਘਰ ਮੈਂ ਸੂਖ ਬਾਰ ਫੁਨ ਸੂਖਾ ਹਰਿ ਸਿਮਰਤ ਸਗਲ ਬਿਨਾਸੇ ਦੁਖਾ ਸਗਲ ਸੂਖ ਜਾਂ ਤੂੰ ਚਿਤ ਆਵੈ ਸੋ ਨਾਮ ਜਪੈ ਜੋ ਜਨ ਤੁਦ ਭਾਵੈ ਰਹਾਉ ਤਨ ਮਨ ਸੀਤਲ ਜਪ ਨਾਮ ਤੇਰਾ ਹਰਿ ਹਰਿ ਜਪ ਤਹਿ ਦੁਖ ਡੇਰਾ ਹੁਕਮ ਬੂਝੈ ਸੋਈ ਪ੍ਰਵਾਨ ਸਾਜ ਸ਼ਬਦ ਜਾ ਕਾ ਨਿਸ਼ਾਨ ਗੁਰ ਪੂਰਾ ਹਰਿ ਨਾਮ ਦਿਰੜਾਇਆ ਪੰਨਤ ਨਾਨਕ ਮੇਰਾ ਮਨ ਸੁਖ ਪਾਇਆ ਆਸਾ ਮਹੱਲਾ ਪੰਜਵਾ ਜਹਾਂ ਪਠਾਵਹੁ ਤਹਾਂ ਤਾ ਜਾਈ ਜੋ ਤੁਮ ਦੇਹੋ ਸੋਈ ਸੁਖ ਪਾਈ ਸਦਾ ਚੇਰੇ ਗੋਬਿੰਦ ਗੋਸਾਈ ਤੁਰੀ ਕਿਰਪਾ ਤੇ ਤ੍ਰਿਪਤ ਅਗਾਈ ਰਹਾਉ ਤੁਮਰਾ ਦੀਆ ਪੈ ਨਉ ਖਾਈ ਤਉ ਪ੍ਰਸਾਦ ਪ੍ਰਭ ਸੁਖੀ ਬੁਲਾਈ ਮਨ ਤਨ ਅੰਤਰ ਤੁਜੈ ਧਿਆਈ ਤੁਮਰੈ ਲਵੈ ਨ ਕੋ ਉਲਾਈ ਕਹੁ ਨਾਨਕ ਨਿਤਿ ਵੈ ਧਿਆਈ ਗਤਿ ਹੋਵੈ ਸੰਤਾ ਲਗ ਪਾਈ ਆਸਾ ਮਹੱਲਾ ਪੰਜਵਾ ਉਠਤ ਬੈਠਤ ਸੋਭਤ ਧਿਆਈਐ ਮਾਰਗ ਚਲਤ ਹਰੇ ਹਰਿ ਗਾਈਐ ਸ਼ਰਵਣ ਸੁਨੀਜੈ ਅੰਮ੍ਰਿਤ ਕਥਾ ਜਾਸ ਸੁਨੀ ਮਨ ਹੋਏ ਆਨੰਦਾ ਦੁਖ ਰੋਗ ਮਨ ਸਗਲੇ ਲੱਥਾ ਰਹਾਉ ਕਾਰਜ ਕਾਮ ਪਾਠ ਕਾਰਜ ਪੀਜੈ ਗੁਰਪ੍ਰਸਾਦ ਹਰਿ ਅੰਮ੍ਰਿਤ ਪੀਜੈ ਦਿਨ ਸਰੈਣ ਹਰਿ ਕੀਰਤਨ ਗਾਈਐ ਸੋ ਜਨ ਜਮ ਕੀ ਵਾਟ ਨ ਪਾਈਐ ਆਠ ਪਹਾਰ ਜਿਸ ਵਿਸਰਹਿ ਨਾਹੀ ਗਤਿ ਹੋਵੈ ਨਾਨਕ ਤਿਸ ਲਗ ਪਾਈ ਆਸਾ ਮਹੱਲਾ ਪੰਜਵਾ ਜਾ ਕੈ ਸਿਮਰਨ ਸੁਖ ਨਿਵਾਸ ਪਈ ਕਲਿਆਣ ਦੁਖ ਹੋਤ ਨਾਸ ਅਨੰਦ ਕਰਹੁ ਪ੍ਰਭ ਕੇ ਗੁਣ ਗਾਵਹੁ ਸਤਿਗੁਰ ਆਪਣਾ ਸਦ ਸਦਾ ਮਨਾਵਹੁ ਰਹਾਉ ਸਤਿਗੁਰ ਕਾ ਸਾਜ ਸਭ ਕਮਾਵਹੁ ਥਿਰ ਕਰ ਬੈਠੇ ਪ੍ਰਭ ਆਪਣਾ ਪਾਵਹੁ ਪਰ ਕਾ ਬੁਰਾ ਨ ਰਾਖਹੁ ਚੀਤ ਤੁਮ ਕਉ ਦੁਖ ਨਹੀਂ ਭਾਈ ਮੀਤ ਹਰਿ ਹਰਿ ਤੰਤ ਮੰਤ ਗੁਰ ਦੀਨਾ ਇਹੋ ਸੁਖ ਨਾਨਕ ਅਨੰਦਨ ਚੀਨਾ ਆਸਾ ਮਹੱਲਾ ਪੰਜਵਾ ਜਿਸ ਨੀਚ ਕੋ ਕੋਈ ਨਾ ਜਾਣੈ ਨਾਮ ਜਪਤ ਉਹ ਚਹੁ ਕੁੰਟ ਮਾਨੈ ਦਰਸ਼ਨ ਮਾਗੋ ਦੇਹ ਪਿਆਰੇ ਤੁਮਰੀ ਸੇਵਾ ਕੌਣ ਕੌਣ ਨਾ ਤਾਰੇ ਰਹਾਉ ਜਾ ਕੈ ਨਿਕਟ ਨ ਆਵੈ ਕੋਈ ਸਗਲ ਸ੍ਰਿਸ਼ਟ ਵਾ ਕੇ ਚਰਨ ਮਲਤ ਹੋਈ ਜੋ ਪ੍ਰਾਣੀ ਕਾਹੂ ਨਾ ਆਵਤ ਕਾਮ ਸੰਤ ਪ੍ਰਸਾਦ ਤਾ ਕੋ ਜਪੀਐ ਨਾਮ ਸਾਧ ਸੰਗ ਮਨ ਸੋਭਤ ਜਾਗੇ ਤਬ ਪ੍ਰਭ ਨਾਨਕ ਮੀਠੇ ਲਾਗੇ ਆਸਾ ਮਹੱਲਾ ਪੰਜਵਾ ਏਕੋ ਏਕੀ ਨੈਣ ਨਿਹਾਰੋ ਸਦਾ ਸਦਾ ਹਰਿ ਨਾਮ ਸੁਮਾਰੋ ਰਾਮ ਰਾਮਾ ਰਾਮਾ ਗੁਣ ਗਾਵੋ ਸੰਤ ਪ੍ਰਤਾਪ ਸਾਧ ਕੈ ਸੰਗੇ ਹਰਿ ਹਰਿ ਰਾਮ ਤੇ ਆਵੋ ਰੇ ਰਹਾਉ ਸਗਲ ਸਮੱਗਰੀ ਜਾ ਕੈ ਸੂਤ ਪਰੋਈ ਘੜ ਘੜੇ ਅੰਤਰ ਰਵਿਆ ਸੋਈ ਓਗਤ ਪਰਲੋ ਖਿਨਵੈ ਕਰਤਾ ਆਪ ਅਲੇਪਾ ਨਿਰਗੁਣ ਰਹਤਾ ਕਰਨ ਕਰਾਮ ਨੇ ਅੰਤਰ ਜਾਮੀ ਆਨੰਦ ਕਰੈ ਨਾਨਕ ਕਾ ਸੁਆਮੀ ਆਸਾ ਮਹੱਲਾ ਪੰਜਵਾ ਕੋਟ ਜਨਮ ਕੇ ਰਹੇ ਪਵਾਰੇ ਦੁਲਭ ਦੇਹ ਜੀਤੀ ਨਹੀਂ ਹਾਰੇ ਕਿਲ ਵਿਖ ਮਿਲਾਸੇ ਦੁਖ ਦਰਦ ਧੂਰੇ ਭੈ ਪੁਨੀਤ ਸੰਤਨ ਕੀ ਧੂਰੇ ਰਹਾਉ ਪ੍ਰਭ ਕੇ ਸੰਤ ਉਧਾਰਨ ਜੋਗੇ ਤਿਸ ਭੇਟੇ ਜਿਸ ਤੁਰ ਸੰਯੋਗ ਮਨ ਆਨੰਦ ਮੰਤਰ ਗੁਰ ਦੀਆ ਤ੍ਰਿਸ਼ਨ ਬੁਝੀ ਮਨ ਨੇ ਚਲਥੀਆ ਨਾਮ ਪਦਾਰਥ ਨੋ ਨਿਧ ਸੇਦੇ ਨਾਨਕ ਗੁਰ ਤੇ ਪਾਈ ਬੁਧੇ ਆਸਾ ਮਹੱਲਾ ਪੰਜਵਾ ਮਿਟੀ ਇਤਿਆਸ ਅਗਿਆਨ ਅੰਧੇਰੇ ਸਾ ਸੇਵਾ ਅਗ ਕਟੇ ਕਨੇਰੇ ਸੂਖ ਸਹਜ ਆਨੰਦ ਕਨਾ ਗੁਰ ਸੇਵਾ ਤੇ ਪੈ ਮਨ ਨਿਰਮਲ ਹਰਿ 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 ਨਾਮ ਸੁਣਾ ਰਹਾਉ ਬਿਨ ਸਿਓ ਮਨ ਕਾ ਮੂਰਖ ਠੀਠਾ ਪ੍ਰਭ ਕਾ ਭਾਣਾ ਲਾਗਾ ਮੀਠਾ ਗੁਰਪੂਰੇ ਕੇ ਚਰਨ ਗਹੇ ਕੋਟ ਜਨਮ ਕੇ ਭਾਵ ਲਹੇ ਰਤਨ ਜਨਮ ਇਹੋ ਸਫਲ ਭਇਆ ਕਹੋ ਨਾਨਕ ਪ੍ਰਭ ਕਰੀ ਮਇਆ ਆਸਾ ਮਹੱਲਾ ਪੰਜਵਾ ਸਤਿਗੁਰ ਆਪਣਾ ਸਤ ਸਦਾ ਸੰਹਾਰੇ ਗੁਰ ਕੇ ਚਰਨ ਕੇ ਸੰਗ ਝਾਰੇ ਜਾਗ ਰੇ ਮਨ ਜਾਗਨ ਹਾਰੇ ਬਿਨ ਹਰਿ ਅਵਰ ਨ ਆਸ ਕਾਮਾ ਝੂਠਾ ਮੋਹ ਮਿਥਿਆ ਪਸਾਰੇ ਰਹਾਉ ਗੁਰ ਕੀ ਬਾਣੀ ਸਿਓ ਰੰਗ ਲਾਏ ਗੁਰ ਕਿਰਪਾਲ ਹੋਏ ਦੁਖ ਜਾਏ ਗੁਰਬਿਣ ਦੂਜਾ ਨਾਹੀ ਥਾਉ ਗੁਰਦਾਤਾ ਗੁਰਦੇਵੈ ਨਾਉ
ਗੁਰ ਪਾਰ ਬ੍ਰਹਮ ਪਰਮੇਸ਼ਰ ਆਪੀ ਆਠ ਵਾਰ ਨਾਨਕ ਗੁਰ ਜਾਪੀ ਆਸਾ ਮਹੱਲਾ ਪੰਜਵਾ ਆਪੇ ਪੇੜ ਵਿਸਥਾਰੀ ਸਾਖ ਆਪਣੀ ਖੇਤੀ ਆਪੇ ਰਾਖ ਜਤ ਕਦ ਪੇਖੋ ਏਕੈ ਉਹੀ ਘਟ ਘਟ ਅੰਤਰ ਆਪੇ ਸੋਈ ਰਹਾਉ ਆਪੇ ਸੂਰ ਕਿਰਨ ਵਿਸਥਾਰ ਸੋਈ ਗੁਪਤ ਸੋਈ ਆਕਾਰ ਸਰ ਗੁਣ ਨਿਰਗੁਣ ਥਾਪੈ ਨਾਉ ਦੋ ਮਿਲ ਏਕੈ ਕੀ ਨੋ ਠਾਉ ਕਹੋ ਨਾਨਕ ਗੁਰ ਭ੍ਰਮ ਪਉ ਖੋਇਆ ਅੰਧ ਰੂਪ ਸਭ ਨੈਣ ਅਲੋਇਆ ਆਸਾ ਮਹੱਲਾ ਪੰਜਵਾ ਉਕਤ ਸਿਆਣਪ ਕਿਛੂ ਨਾ ਜਾਣਾ ਦਿਨ ਰਹਿਣ ਤੇਰਾ ਨਾਮ ਵਖਾਣਾ ਮੈਂ ਨਿਰਗੁਣ ਗੁਣ ਨਾਹੀ ਕੋਏ ਕਰਨ ਕਰਾਉਣ ਹਾਰ ਪ੍ਰਭ ਸੋਏ ਰਹਾਉ ਮੂਰਖ ਮੁਗਧ ਅਗਿਆਨ ਅਵਿਚਾਰੀ ਨਾਮ ਤੇਰੇ ਕੀ ਆਸ ਮਨ ਧਾਰੀ ਜਪ ਤਪ ਸੰਜੋ ਕਰਮ ਨਾ ਸਾਧਾ ਨਾਮ ਪ੍ਰਭੂ ਕਾ ਮਨ ਅਰਾਧਾ ਕਿਛੂ ਨਾ ਜਾਣਾ ਮਤ ਮੇਰੀ ਥੋਰੀ ਬਿਨਵਤ ਨਾਨਕ ਓਟ ਪ੍ਰਭ ਤੋਰੀ ਆਸਾ ਮਹੱਲਾ ਪੰਜਵਾ ਹਰੇ ਹਰੇ ਅੱਖਰ ਦੋਏ ਮਾਲਾ ਜਪਤ ਜਪਤ ਪੈ ਦੀਨ ਦਇਆਲਾ ਕਰੋ ਬੇਨਤੀ ਸਤਿਗੁਰੇ ਆਪਣੀ ਕਰ ਕਿਰਪਾ ਰਾਖੋ ਸਰਨਾਈ ਮੋਕੋ ਦੇਹੋ ਹਰੇ ਹਰ ਜਪਨੀ ਰਹਾਓ ਹਰਿ ਮਾਲਾ ਉਰੇ ਅੰਤਰ ਧਾਰੈ ਜਨਮ ਮਰਨ ਕਾ ਦੁਖ ਨਿਵਾਰੈ ਹਿਰਦੈ ਸੰਭਾਲੈ ਮੁਖ ਹਰਿ ਹਰਿ ਬੋਲੈ ਸੋ ਜਨ ਇਤੁਤ ਕਥੈ ਨਾ ਡੋਲੈ ਕਹੋ ਨਾਨਕ ਜੋ ਰਾਚੈ ਨਾਏ ਹਰਿ ਮਾਲਾ ਤਾਕੈ ਸੰਗ ਜਾਏ ਆਸਾ ਮਹੱਲਾ ਪੰਜਵਾ ਜਿਸ ਕਾ ਸਭ ਕੁਛ ਤਿਸ ਕਾ ਹੋਏ ਤਿਸ ਜਨ ਲੇਪ ਨਾ ਵਿਆਪੈ ਕੋਏ ਹਰਿ ਕਾ ਸੇਵਕ ਸਦ ਹੀ ਮੁਕਤਾ ਜੋ ਕਿਛੁ ਕਰੈ ਸੋਈ ਭਲ ਜਨ ਕੈ ਅਤਿ ਨਿਰਮਲ ਦਾਸ ਕੀ ਜੁਗਤਾ ਰਹਾਉ ਸਗਲ ਤਿਆਗ ਹਰਿ ਸਰਣੀ ਆਇਆ ਤਿਸ ਜਨ ਕਹਾ ਵਿਆਪੈ ਮਾਇਆ ਨਾਮ ਨਿਧਾਨ ਜਾ ਕੇ ਮਨ ਮਾਹੇ ਤਿਸ ਕਉ ਚਿੰਤਾ ਸੁਪਨੈ ਨਾਹੇ ਕਹੋ ਨਾਨਕ ਗੁਰ ਪੂਰਾ ਪਾਇਆ ਪਰਮ ਮੋਹ ਸਗਲ ਬਿਨਸਾਇਆ ਆਸਾ ਮਹੱਲਾ ਪੰਜਵਾ ਜੋ ਸੋ ਪ੍ਰਸੰਨ ਹੋਇਓ ਪ੍ਰਭ ਮੇਰਾ ਤਾਂ ਦੁਖ ਪਰਮ ਕਹੋ ਕੈਸੇ ਨੇਰਾ ਸੁਣ ਸੁਣ ਜੀਵਾ ਸੋਇ ਤੁਮਾਰੀ ਮੋਹੇ ਨਿਰਗੁਣ ਕਉ ਲਿਹੋ ਉਧਾਰੀ ਰਹਾਉ ਮਿਟ ਗਿਆ ਦੁਖ ਵਿਸਾਰੀ ਚਿੰਤਾ ਫਲ ਪਾਇਆ ਜਪ ਸਤਿਗੁਰ ਮੰਤਾ ਸੋਈ ਸਤ ਸਤ ਹੈ ਸੋਏ ਸਿਮਰ ਸਿਮਰ ਰੱਖ ਕੰਠੀ ਪਰੋਏ ਕਹੋ ਨਾਨਕ ਕੌਣ ਉਹ ਕਰਮਾ ਜਾ ਕੈ ਮਨ ਵਸਿਆ ਹਰਿ ਨਾਮਾ ਆਸਾ ਮਹੱਲਾ ਪੰਜਵਾ ਕਾਮ ਕ੍ਰੋਧ ਅਹੰਕਾਰ ਵਿਗੂਤੇ ਹਰ ਸਿਮਰਨ ਕਰ ਹਰ ਜਨ ਛੂਟੇ ਸੋਏ ਰਹੇ ਮਾਇਆ ਮਦ ਮਾਤੇ ਜਾਗਤ ਭਗਤ ਸਿਮਰਤ ਹਰਿ ਰਾਤੇ ਰਹਾਉ ਮੋਹ ਭਰਮ ਭਉ ਜੋਨਿ ਪਵਾਇਆ ਆਸਰ ਭਗਤ ਹਰਿ ਚਰਨ ਤੇ ਆਇਆ ਬੰਧਨ ਅੰਤ ਕੂਪ ਗ੍ਰਹਿ ਮੇਰਾ ਮੁਕਤੇ ਸੰਤ ਬੁਝੈ ਹਰਿ ਨੇਰਾ ਕਹੋ ਨਾਨਕ ਜੋ ਪ੍ਰਭ ਸਰਣਾਈ ਇਹਾ ਸੁਖ ਆਗੈ ਗਤਿ ਪਾਈ ਆਸਾ ਮਹੱਲਾ ਪੰਜਵਾ ਤੂੰ ਮੇਰਾ ਤਰੰਗ ਹਮ ਮੀਨ ਤੁਮਾਰੇ ਤੂੰ ਮੇਰਾ ਠਾਕੁਰ ਹਮ ਤੇਰਾ ਦੁਆਰੇ ਤੂੰ ਮੇਰਾ ਕਰਤਾ ਸੇਵਕ ਤੇਰਾ ਸਰਣ ਗਹੀ ਪ੍ਰਭ ਗੁਰੀ ਗਹੇਰਾ ਰਹਾਉ ਤੂੰ ਮੇਰਾ ਜੀਵਨ ਤੂੰ ਆਧਾਰ ਤੁਝੈ ਭੇਖ ਬਿਕਸੈ ਕੌਲਾਰ ਤੂੰ ਮੇਰੀ ਗਤ ਪਦ ਤੂੰ ਪ੍ਰਵਾਨ ਤੂੰ ਸਮਰੱਥ ਮੈਂ ਤੇਰਾ ਤਾਣ ਆਣ ਦਿਨ ਜਪੋ ਨਾਮ ਗੁਣ ਤਾਸੇ ਨਾਨਕ ਕੀ ਪ੍ਰਭ ਹੈ ਅਰਦਾਸੇ ਆਸਾ ਮਹੱਲਾ ਪੰਜਵਾ ਰੋਣ ਹਾਰੈ ਝੂਠ ਕਮਾਨਾ ਹਾਸਿਆ ਸੋ ਕਰਤ ਬੇਗਾਨਾ ਕੋ ਮੂਆ ਕਾਕੈ ਕਰਿ ਗਾਵਨ ਕੋ ਰੋਵੈ ਕੋ ਹਾਸਿਆ ਸਿ ਪਾਵਨ ਰਹਾਉ ਬਾਲ ਵਿਵਸਥਾ ਤੇ ਬਿਰਧਾਨਾ ਪਹੁੰਚ ਨਮੁਕਾ ਫਿਰ ਪਛਤਾਨਾ ਤ੍ਰਿਹੁਗੁਣ ਮੈਂ ਵਰਤੈ ਸੰਸਾਰਾ ਨਰਕ ਸਰੂਪ ਫਿਰ ਫਿਰ ਅਵਤਾਰਾ ਕਹੋ ਨਾਨਕ ਜੋ ਲਾਇਆ ਨਾਮ ਸਫਲ ਜਨਮ ਤਾ ਕਾ ਪ੍ਰਵਾਨ ਆਸਾ ਮਹੱਲਾ ਪੰਜਵਾ ਸੋਏ ਰਹੀ ਪ੍ਰਭ ਖਬਰ ਨਾ ਜਾਣੀ ਭੋਰ ਪਿਆ ਬਹੁਰ ਪਛਤਾਨੀ ਪ੍ਰਿਯ ਪ੍ਰੇਮ ਸਹਜ ਮਨ ਅਨੰਦ ਧਰੋਰੀ ਪ੍ਰਭ ਮਿਲ ਬੇਕੀ ਲਾਲਸਾ ਤਾ ਤੇ ਆਲਸ ਕਹਾ ਕਰੋਰੀ ਰਹਾ ਕਰਮ ਹੈ ਅੰਮ੍ਰਿਤ ਆਣ ਨਿਸਾਰਿਓ ਖਿਸਰ ਗਇਓ ਭੂਮ ਭਰਿ ਡਾਰਿਓ ਸਾਧ ਮੋਹਿ ਲਾਦੀ ਅਹੰਕਾਰੇ ਦੋਸ ਨਾਹੀ ਪ੍ਰਭ ਕਰਨ ਹਾਰੇ ਸਾਧ ਸੰਗ ਮਿਟੇ ਪਰਮ ਅੰਧਾਰੇ ਨਾਨਕ ਮੇਲੀ ਸਿਰਜਣ ਹਾਰੇ ਆਸਾ ਮਹੱਲਾ ਪੰਜਵਾ ਚਰਨ ਕਮਲ ਕੀ ਆਸ ਪਿਆਰੇ ਜਮ ਕੰਕਰ ਨਸ ਗਏ ਵਿਚਾਰੇ ਤੂੰ ਚਿਤ ਆਵੈ ਤੇਰੀ ਮਾਇਆ ਸਿਮਰਤ ਨਾਮ ਸਗਲ ਰੋਗ ਖਿਆ ਰਹਾ ਅਨਕ ਦੁਖ ਦੇਵ ਹੈ ਵਰਾ ਕਉ ਪਹੁੰਚ ਨਾ ਸਾਕਹ ਜਨ ਤੇਰੇ ਕੋ ਦਰਸ ਤੇਰੇ ਕੀ ਪਿਆਸ ਮਨ ਲਾਗੀ ਸਾਜ ਆਨੰਦ ਬਸੈ ਬੈਰਾਗੀ ਨਾਨਕ ਕੀ ਅਰਦਾਸ ਸੁਣੀ ਜੈ ਕੇਵਲ ਨਾਮ ਹਿਰਦੇ ਮਹਿਦੀ ਜੈ ਆਸਾ ਮਹੱਲਾ ਪੰਜਵਾ ਮਨ ਤ੍ਰਿਵਤਾਨੋ ਮਿਟੇ ਜੰਜਾਲ ਪ੍ਰਭ ਆਪਣਾ ਹੋਇਆ ਕਿਰਪਾਲ ਸੰਤ ਪ੍ਰਸਾਦ ਭਲੀ ਬਣੀ ਜਾ ਕੈ ਗ੍ਰਹਿ ਸਭ ਕਿਛੁ ਹੈ ਪੂਰਨ ਸੋ ਭੇਟਿਆ ਨਿਰਭੈ ਤਨੀ ਰਹਾਉ
ਨਾਮ ਦ੍ਰਿੜਾਇਆ ਸਾਧ ਕਿਰਪਾਲ ਮਿਟ ਗਈ ਭੂਖ ਮਹਾ ਬਿਕਰਾਲ ਠਾਕੁਰ ਆਪਣਾ ਕੀਨੀ ਦਾਤ ਜਲਨ ਬੁਝੀ ਮਨ ਹੋਈ ਸਾਂਤ ਮਿਟ ਗਈ ਭਾਲ ਮਨ ਸਹਜ ਸਮਾਨਾ ਨਾਨਕ ਪਾਇਆ ਨਾਮ ਖਜਾਨਾ ਆਸਾ ਮਹੱਲਾ ਪੰਜਵਾ ਠਾਕੁਰ ਸਿਓ ਜਾ ਕੀ ਬਨਿਆਈ ਭੋਜਨ ਪੂਰਨ ਰਹੇ ਅਘਾਈ ਕਛੂ ਨਾ ਥੋਰਾ ਹਰ ਭਗਤਨ ਕਉ ਖਾਤ ਖਰਚਤ ਬਿਲਛਤ ਦੇਵਨ ਕਉ ਰਹਾਉ ਜਾ ਕਾ ਧਨੀ ਅਗਮ ਗੁਸਾਈ ਮਾਨੂ ਕੀ ਕਉ ਕੇ ਚਲਾਈ ਜਾ ਕੀ ਸੇਵਾ ਦਸ ਅਸ ਸਿਧਾਈ ਪਲਕ ਦਿਸਤਾ ਕੀ ਲਾਗਹੁ ਪਾਈ ਜਾ ਕਉ ਦਇਆ ਕਰੋ ਮੇਰੇ ਸੁਆਮੀ ਕਹੋ ਨਾਨਕ ਨਾਹੀ ਤਿਨ ਕਾਮੀ ਆਸਾ ਮਹੱਲਾ ਪੰਜਵਾ ਜੋ ਮੈਂ ਆਪਣਾ ਸਤਿਗੁਰ ਧਿਆਇਆ ਤਬ ਮੇਰਾ ਮਨ ਮਹਾ ਸੁਖ ਪਾਇਆ ਮਿਟ ਗਈ ਗਣਤ ਬਿਨਾ ਸਿਉ ਸੰਸਾ ਨਾਮ ਰਤੇ ਜਨ ਪਏ ਭਗਵੰਤਾ ਰਹਾਉ ਜੋ ਮੈਂ ਆਪਣਾ ਸਾਹਿਬ ਚੀਤ ਤਉ ਭਉ ਮਿਟਿਓ ਮੇਰੇ ਮੀਤ ਜੋ ਮੈਂ ਓਟ ਗਈ ਪ੍ਰਭ ਤੇਰੀ ਤਾਂ ਪੂਰਨ ਹੋਈ ਮਨਸਾ ਮੇਰੀ ਦੇਖ ਚਲਤ ਮਨ ਭਏ ਦਿਲਾਸਾ ਨਾਨਕ ਦਾਸ ਤੇਰਾ ਪ੍ਰਭਾਸਾ ਆਸਾ ਮਹੱਲਾ ਪੰਜਵਾ ਆਣ ਦਿਨ ਮੂਸਾ ਲਾਜ ਟੁਕਾਏ ਗਿਰਤ ਕੂਪ ਮਹਿ ਖਾਹੇ ਮਿਠਾਈ ਸੋਚਤ ਸਾਚਤ ਰਹਿਣ ਬਿਹਾਨੀ ਅਨਕ ਰੰਗ ਮਾਇਆ ਕੇ ਚਿਤਵਤ ਕਬੂ ਨ ਸਿਮਰੈ ਸਾਰੰਗ ਪਾਣੀ ਰਹਾਉ ਦਰੁਮ ਕੀ ਛਾਇਆ ਨੇ ਚਲ ਗਿਰੋ ਬਾਂਧਿਆ ਕਾਲ ਕਹਿ ਫਾਂਸੀ ਸਖਤ ਸਰ ਸਾਂਧਿਆ ਬਾਲੂ ਕਿਨਾਰਾ ਤਰੰਗ ਮੁਖ ਆਇਆ ਸੋ ਥਾਂ ਰੂੜ ਨੇ ਚਲ ਕਰ ਪਾਇਆ ਸਾਧ ਸੰਗ ਜਪਿਓ ਹਰਿ ਰਾਇ ਨਾਨਕ ਜੀਵੈ ਹਰਿ ਗੁਣ ਗਾਏ ਆਸਾ ਮਹੱਲਾ ਪੰਜਵਾ ਦੁੱਤ ਕੇ ਨੌ ਉਨ ਕਹਿ ਸੰਗ ਤੂੰ ਕਰਤੀ ਖੇਲ ਉਨ ਕਹਿ ਸੰਗ ਹਮ ਤੁਮ ਸੰਗ ਮੇਲ ਉਨ ਕਹਿ ਸੰਗ ਤੂੰ ਸਭ ਕੋ ਲੋਰੈ ਉਸ ਬਿਨਾ ਕੋ ਮੁਖ ਨਹੀਂ ਜੋਰੈ ਤੇ ਵੈਰਾਗੀ ਕਹਾ ਸਮਾਏ ਤਿਸ ਬਿਨ ਤੁਹੀ ਦੁਹੇਰੀ ਰੀ ਰਹਾਉ ਉਨ ਕਹਿ ਸੰਗ ਤੂੰ ਗ੍ਰਹਿ ਮੈਂ ਮਾਹਰੀ ਉਨ ਕਹਿ ਸੰਗ ਤੂੰ ਹੋਈ ਹੈ ਜਾਹਰੀ ਉਨ ਕਹਿ ਸੰਗ ਤੂੰ ਰੱਖੀ ਪਪੋਲੇ ਉਸ ਬਿਨਾ ਤੂੰ ਛੁਟਕੀ ਰੋਲੇ ਉਨ ਕਹਿ ਸੰਗ ਤੇਰਾ ਮਾਨ ਮਹੱਤ ਉਨ ਕਹਿ ਸੰਗ ਤੂੰ ਸਾਗ ਜਗਤ ਉਨ ਕਹਿ ਸੰਗ ਤੇਰੀ ਸਭ ਵਿਦ ਥਾਟੀ ਉਸ ਬਿਨਾ ਤੂੰ ਹੋਈ ਹੈ ਮਾਟੀ ਉਹ ਬੈਰਾਗੀ ਮਰੈ ਨਾ ਜਾਏ ਹੁਕਮੇ ਬਾਧਾ ਕਾਰ ਕਮਾਏ ਜੋੜ ਵਿਛੋੜੇ ਨਾਨਕ ਥਾਪੇ ਆਪਣੀ ਕੁਦਰਤ ਜਾਣੇ ਆਪੇ ਆਸਾ ਮਹੱਲਾ ਪੰਜਵਾ ਨਾ ਉਹ ਮਰਤਾ ਨਾ ਹਮ ਡਰਿਆ ਨਾ ਉਹ ਬਿਨਸੈ ਨਾ ਹਮ ਕੜਿਆ ਨਾ ਉਹ ਨਿਰਧਨ ਨਾ ਹਮ ਭੁੱਖੇ ਨਾ ਉਸ ਦੁੱਖ ਨਾ ਹਮ ਕਉ ਦੁੱਖੇ ਅਵਰ ਨ ਕੋ ਮਾਰਨ ਵਾਰਾ ਜੀਓ ਹਮਾਰਾ ਜੀਓ ਦੇਨ ਹਾਰਾ ਰਹਾਉ ਨਾ ਉਸ ਬੰਧਨ ਨਾ ਹਮ ਬਾਧੇ ਨਾ ਉਸ ਧੰਦਾ ਨਾ ਹਮ ਦਾਦੇ ਨਾ ਉਸ ਮਹਿਲ ਨਾ ਹਮ ਕਉ ਮੈਲਾ ਉਸ ਆਨੰਦ ਤਾ ਹਮ ਸਦਕੇਲਾ ਨਾ ਉਸ ਸੋਚ ਨਾ ਹਮ ਕਉ ਸੋਚਾ ਨਾ ਉਸ ਲੇਪ ਨਾ ਹਮ ਕਉ ਪੋਚਾ ਨਾ ਉਸ ਭੂਖ ਨਾ ਹਮ ਕਉ ਤ੍ਰਿਸ਼ਨਾ ਜਾ ਉਹ ਨਿਰਮਲ ਤਾ ਹਮ ਜਜਨਾ ਹਮ ਕਿਛ ਨਾਹੀ ਏਕੈ ਹੋਈ ਆਗੈ ਪਾਛੈ ਏਕੋ ਸੋਈ ਨਾਨਕ ਗੁਰ ਖੋਏ ਪ੍ਰਮ ਪੰਗਾ ਹਮ ਹੋਏ ਮਿਲ ਹੋਏ ਇਕ ਰੰਗਾ ਆਸਾ ਮਹੱਲਾ ਪੰਜਵਾ ਅਨਕ ਭਾਂਤ ਕਰ ਸੇਵਾ ਕਰੀਐ ਜਿਉ ਪ੍ਰਾਣ ਤਨ ਆਗੈ ਧਰੀਐ ਪਾਣੀ ਪੱਖਾ ਕਰੋ ਤਜ ਅਭਿਮਾਨ ਅਨਕ ਬਾਹਰ ਜਾਈਐ ਕੁਰਬਾਨ ਸਾਈ ਸੁਹਾਗਣ ਜੋ ਪ੍ਰਭ ਪਾਈ ਤਿਸ ਕਹਿ ਸੰਗ ਮਿਲੋ ਮੇਰੀ ਮਾਈ ਰਹਾਉ ਦਸ ਦਾਸੀ ਕੀ ਬਨਿਹਾਰੇ ਉਨ ਕੀ ਰੇਨ ਪਸੈ ਜੀਏ ਨਾਲ ਮਾਤਾ ਭਾਗ ਤਾ ਪਾਵੋ ਸੰਗ ਮਿਲੈ ਸੁਆਮੀ ਆਪਣੇ ਰੰਗ ਜਾਪ ਤਾਪ ਦੇਵੋ ਸਭ ਨੇ ਮਾ ਕਰਮ ਧਰਮ ਅਰਪੋ ਸਭ ਹੋਮਾ ਗਰਬ ਮੋਹ ਤਜ ਹੋ ਵਰੇਨ ਉਨ ਕੈ ਸੰਗ ਦੇਖੋ ਪ੍ਰਭ ਨੈਨ ਨਿਮਖ ਨਿਮਖ ਏਹੀ ਆਰਾਧੋ ਦਿਨ ਸਰੈਣ ਇਹ ਸੇਵਾ ਸਾਧੋ ਭਏ ਕਿਰਪਾਲ ਗੋਪਾਲ ਗੋਬਿੰਦ ਸਾ ਸੰਗ ਨਾਨਕ ਬਖਸਿੰਦ ਆਸਾ ਮਹੱਲਾ ਪੰਜਵਾ ਪ੍ਰਭ ਕੀ ਪ੍ਰੀਤ ਸਦਾ ਸੁਖ ਹੋਏ ਪ੍ਰਭ ਕੀ ਪ੍ਰੀਤ ਦੁੱਖ ਲੱਗੈ ਨਾ ਕੋਏ ਪ੍ਰਭ ਕੀ ਪ੍ਰੀਤ ਹਉ ਮੈਂ ਮਲ ਖੋਏ ਪ੍ਰਭ ਕੀ ਪ੍ਰੀਤ ਸਦ ਨਿਰਮਲ ਹੋਏ ਸੁਣੋ ਮੀਤ ਐਸਾ ਪ੍ਰੇਮ ਪਿਆਰ ਜੀ ਪ੍ਰਾਣ ਘਟ ਘਟ ਆਧਾਰ ਰਹਾਉ ਪ੍ਰਭ ਕੀ ਪ੍ਰੀਤ ਭਏ ਸਗਨ ਨਿਧਾਨ ਪ੍ਰਭ ਕੀ ਪ੍ਰੀਤ ਹਿਰਦੈ ਨਿਰਮਲ ਨਾਮ ਪ੍ਰਭ ਕੀ ਪ੍ਰੀਤ ਸਦ ਸੁਭਾਵੰਤ ਪ੍ਰਭ ਕੀ ਪ੍ਰੀਤ ਸਭ ਮਿਟੀ ਹੈ ਚਿੰਤ ਪ੍ਰਭ ਕੀ ਪ੍ਰੀਤ ਇਹੋ ਭਵ ਜਲ ਤਰੈ ਪ੍ਰਭ ਕੀ ਪ੍ਰੀਤ ਜਮਤੇ ਨਹੀਂ ਡਰੈ ਪ੍ਰਭ ਕੀ ਪ੍ਰੀਤ ਸਗਲ ਉਧਾਰੈ ਪ੍ਰਭ ਕੀ ਪ੍ਰੀਤ ਚਲੈ ਸੰਗਾਰੈ ਆਪੋ ਕੋਈ ਮਿਲੈ ਨਾ ਭੁੱਲੈ ਜਿਸ ਕਿਰਪਾਲ ਤਿਸ ਸਾਧ ਸੰਗ ਭੁੱਲੈ ਕਹੋ ਨਾਨਕ ਤੇਰਾ ਕੁਰਬਾਨ ਸੰਤ ਓਟ ਪ੍ਰਭ ਤੇਰਾ ਤਾਣ ਆਸਾ ਮਹੱਲਾ ਪੰਜਵਾ ਭੂਪਤੀ ਹੋਏ ਕਹਿ ਰਾਜ ਕਮਾਇਆ ਕਰ ਕਰ ਅਨਰਥ ਬਿਹਾਜੀ ਮਾਇਆ
संचत संचत थैली कीनी प्रभु उसते डार अवर कौ दीनी काज गगरिया अंब मझरिया गर्व गर्व आहू मैं भरिया रहा निरपा होयो पयो निहंगा चीतना आयो करता संगा लश्कर जोड़े किए संबाहा निकस्या फूक ता होए गयो स्वाहा ऊचे मंदिर महल अर रानी हस्त घोड़े जोड़े मन भानी वट परवार पूत अर धिया मोहे पचे पजे अंधा मुआ जिन्हें उपाहा तिन्हें बिनाहा रंग रसा जैसे सुनाहा सोई मुक्ता तिस राज माल नानक दास जिस खसम दयाल आसा महला पंजवा इन स्यों प्रीत करी कनेरी जौ मिलिया तो वधै वधेरी गल चमड़ी जो छोड़ै नाही लाग छुटो सतगुरु की पाई जग मोहनी हम त्याग गवाई निर्गुण मिल्यो वज्जी वधाई रहा ऐसी सुंदर मन को मोह है बाट काट गृह बन बन जो है मन तन लागै होए कै मीठी गुर प्रसाद मैं खोटी डीठी अगरे को उसके वडे ठगाऊ छोटे नाही बाप ना माऊ मेली अपने उनले बांधे गुर कृपा ते मैं सगले साधे अब मोरै मन भया आनंद ओ चूका टूटे सब फंद कहो नानक जा सतगुरु पाया घर सगला मैं सुखी बसाया आसा महला पंजवा आठ बार निकट कर जाना है प्रभु का किया मीठा मन है एक नाम संत ने आधार हुए रहे सब की पगचार संत रहत सुनो मेरे भाई हुआ की महिमा कथन न जाई रहा वर्तन जाके केवल नाम अनंत रूप कीर्तन विश्राम मित्र सत्र जाके एक समान है प्रभु अपने बिनु अवर न जाना है कोट कोट अग काटन हारा दूर दूर कर जी गए दातारा सूर वीर बचन के बली कौला बपरी संति छली ताका संग बाछै सुरदेव अमोह दर्श सफल जाकी सेव कर जोड़ नानक करे अरदास मोहे संत हटाल दीजै गुणतास आसा महला पंजवा सगल सुख जब एकै नाम सगल धर्म हर के गुण गाम महा पवित्र साधका संग जिस भेट लागै प्रभु रंग गुर प्रसाद होए आनंद पावै जिस सिमरत मन होए प्रगासा ताकि गातमित कहन न जावै रहाओ वर्तने मज्जन तिस पूजा वेद प्राण तिन सिमरत सुनी जा महापुनीत जाका निर्मल थान साध संगत जाका हर हर नाम प्रगट्यो सोजन सगले भवन पतित पुनीत ताकि पगरेन जाको भेट्यो हरि हरि राय ताकि गतमित कथन न जाए आठ पार कर जोड़ते आवो उन साधा का दर्शन पावो मोहे गरीब को लेहो रुलाए नानक आए पए शरण आए आसा महला पंजवा आठ पार उदके सनानी सादी भोग लगाए सो ज्ञानी मिर्था काव छोड़े नाही बहुर बहुर तिस लागा पाई साल ग्राम हमारा सेवा पूजा अर्चा बंदन देवा राव घंटा जाका सुनिया चहु कुंट आसन जाका सदा बैकुंठ जाका चवर सब ऊपर झूलै ताका तू सदा पर फुलै काट काट संपट है रे जाका अभग सभा संग है सादा आरती कीर्तन सदा आनंद महिमा सुंदर सदा बेअंत जिसै प्राप्त तिसी लहाना संत चरण ओहो आयो सरना हाथ चढ़ियो हर साल गिराम कहो नानक गुर की नो दान आसा महला पंजवा पंचपदा जिहे पैडै लूटी पनहारी सो मार्ग संतन दूरारी सतगुर पूरा साथ कहा नाम तेरे की मुक्ते बीथी जम का मार्ग दूर रहा रहा जह लालच जा गाती घाट दूर रही ओ जन ते बाट जह आवटे बहुत घन साथ पारनम के संगी साध चित्र गुप्त सब लिखते लेखा भगत जना को दृष्ट ना पेखा कहो नानक जिस सतगुरु पूरा वाजे ताकै अनहद तूरा आसा महला पंजवान दोपदा एक साधु संग सिखायो नाम सर्व मनोरथ पूर्ण काम बुझगे तृष्णा हर दिशा गाने जब जब जीवा सारि पाने करन करावन सरन परिया गुर प्रसाद सहज कर पाया मिटिया अंधेरा चंद चढ़िया रहा लाल जवे हर परे भंडारे तूट न आवै जप निरंकार अमृत शब्द पीवै जन कोए नानक ताकी परम गति होए आसा कर सतवा महला पंजवा
ਹਰਿ ਕਾ ਨਾਮ ਹਿਰਦੈ ਨਿਤ ਧਿਆਈ ਸੰਗੀ ਸਾਥੀ ਸਗਲ ਤਰਾਈ ਗੁਰ ਮੇਰਾ ਸੰਗ ਸਦਾ ਹੈ ਨਾਲੇ ਸਿਮਰ ਸਿਮਰਤ ਸਦਾ ਸੰਭਾਲੇ ਰਹਾਉ ਤੇਰਾ ਗਿਆ ਮਿੱਠਾ ਲਾਗੈ ਹਰਿਨਾਮ ਪਦਾਰਥ ਨਾਨਕ ਮੰਗੈ ਆਸਾ ਮਹੱਲਾ ਪੰਜਵਾ ਸਾਧੂ ਸੰਗਤ ਤਰਿਆ ਸੰਸਾਰ ਹਰਿ ਕਾ ਨਾਮ ਮਨਹਿ ਆਧਾਰ ਚਰਨ ਕਮਲ ਗੁਰਦੇਵ ਪਿਆਰੇ ਪੂਜੈ ਸੰਤ ਹਰਿ ਪ੍ਰੀਤ ਪਿਆਰੇ ਰਹਾਉ ਜਾ ਕੈ ਮਸਤਕ ਲਿਖਿਆ ਭਾਗ ਕਹੋ ਨਾਨਕ ਤਾਕਾ ਥਿਰ ਸੁਹਾਗ ਆਸਾ ਮਹੱਲਾ ਪੰਜਵਾ ਮੀਠੀ ਆਗਿਆ ਪਿਰਕੀ ਲਾਗੀ ਸੌਕਨ ਘਰ ਕੀ ਕੰਤ ਤਿਆਗੀ ਪ੍ਰਿਯ ਸੁਹਾਗਨ ਸਿੰਗਾਰ ਕਰੀ ਮਨ ਮੇਰੇ ਕੀ ਤਪਤ ਹਰੀ ਭਲੋ ਭਇਓ ਪ੍ਰਿਯ ਕਹਿਆ ਮਾਨਿਆ ਸੁਖ ਸਾਜ ਇਸ ਘਰ ਕਾ ਜਾਣਿਆ ਰਹਾਉ ਹਉ ਬੰਦੀ ਪ੍ਰਿਯ ਖਿਜਮਤ ਧਾਰ ਉਹ ਅਵਿਨਾਸੀ ਅਗਮ ਅਪਾਰ ਲੇ ਪੱਖਾ ਪ੍ਰਿਯ ਝੱਲੋ ਪਾਏ ਭਾਗ ਗਏ ਪੰਚ ਦੂਤ ਲਾਵੇ ਨਾਮ ਹੈ ਕੁਲ ਨਾ ਸੁਭਾਵੰਤ ਕਿਆ ਜਾਣਾ ਕਿਉਂ ਭਾਣੀ ਕੰਤ ਮੋਹੇ ਅਨਾਥ ਗਰੀਬ ਨਿਮਾਨੀ ਕੰਤ ਪਕਰ ਹਮ ਕੀ ਨੀਰਾਣੀ ਜਬ ਮੁਖ ਪ੍ਰੀਤਮ ਸਾਜਨ ਲਾਗਾ ਸੂਖ ਸਾਜ ਮੇਰਾ ਧਨ ਸੋਹਾਗਾ ਕਹੋ ਨਾਨਕ ਮੋਰੀ ਪੂਰਨ ਆਸਾ ਸਤਿਗੁਰ ਮੇਲੀ ਪ੍ਰਭ ਗੁਣ ਤਾਸਾ ਆਸਾ ਮਹੱਲਾ ਪੰਜਵਾ ਮਥੈ ਤ੍ਰਿਪਟੀ ਦ੍ਰਿਸ਼ਟ ਕਰੂਰੇ ਬੋਲੈ ਕੌੜਾ ਜੇ ਬਾਕੀ ਪੂੜੇ ਸਦਾ ਭੁੱਖੀ ਫਿਰ ਜਾਣਾ ਦੂਰੇ ਐਸੀ ਇਸਤਰੀ ਇੱਕ ਰਾਮ ਉਪਾਈ ਹੁਣ ਸਭ ਜਗ ਖਾਇਆ ਹਮ ਗੁਰ ਰਾਖੇ ਮੇਰੇ ਭਾਈ ਰਹਾਉ ਪਾਏ ਠਗੌਲੀ ਸਭ ਜਗ ਜੋਹਿਆ ਬ੍ਰਹਮਾ ਵਿਸ਼ਨ ਮਹਾਦੇਵ ਮੋਹਿਆ ਗੁਰਮੁਖ ਨਾਮ ਲੱਗੇ ਸੇ ਸੋਹਿਆ ਵਰਤ ਨੇਮ ਕਰ ਥਾਕੇ ਪੁਨਾ ਚਰਨਾ ਤਤ ਤੀਰਥ ਭਵੇ ਸਭ ਤਰਨਾ ਸੇ ਉਬਰੇ ਜੇ ਸਤਿਗੁਰ ਕੀ ਸਰਨਾ ਮਾਇਆ ਮੋਹੇ ਸਭੋ ਜਗ ਬਾਧਾ ਹਉ ਮੈਂ ਪਚੈ ਮਨ ਮੁਖ ਮੂਰਾਖਾ ਗੁਰ ਨਾਨਕ ਬਾਹਾ ਪਕਰ ਹਮ ਰਾਖਾ ਆਸਾ ਮਹੱਲਾ ਪੰਜਵਾ ਸਰਬ ਦੁਖ ਜਬ ਵਿਸਰੈ ਸਵਾਮੀ ਇਹਾ ਹੁਆ ਕਾਮਨਾ ਪ੍ਰਾਣੀ ਸੰਤ ਤ੍ਰਿਪਤਾ ਸੇ ਹਰਿ ਹਰਿ ਧਿਆਏ ਕਰ ਕਿਰਪਾ ਆਪਣੈ ਨਾਇ ਲਾਏ ਸਰਬ ਸੁਖ ਪ੍ਰਭ ਤੁਮਰੀ ਰਜਾਏ ਰਹਾ ਸੰਗ ਹੋਵਤ ਕਉ ਜਾਣਤ ਦੂਰੇ ਸੋ ਜਨ ਮਰਤਾ ਨਿਤ ਨਿਝੂਰੇ ਜਿਨ ਸਭ ਕੀ ਦੀਆ ਤਿਸ ਚਿਤਵਤ ਨਾਹੇ ਮਹਾ ਵਿਕਿਆ ਮਹਿ ਦਿਨ ਰਹਿਣ ਜਾਹੇ ਕਹੋ ਨਾਨਕ ਪ੍ਰਭ ਸਿਮਰਹੁ ਏਕ ਗਾਤਿ ਪਾਈਐ ਗੁਰ ਪੂਰੇ ਟੇਕ ਆਸਾ ਮਹੱਲਾ ਪੰਜਵਾ ਨਾਮ ਜਪਤ ਮਨ ਤਨ ਸਭ ਹਰਿਆ ਕਰਮਲ ਦੋਖ ਸਗਲ ਪਰ ਹਰਿਆ ਸੋਈ ਦਿਵਸ ਭਲਾ ਮੇਰੇ ਭਾਈ ਹਰ ਗੁਣ ਗਾਏ ਪਰਮ ਗਤਿ ਪਾਈ ਰਹਾਉ ਸਾਧ ਜਨਾ ਕੇ ਪੂਜੇ ਪੈਰ ਮਿਟੇ ਉਪਦਰਾ ਮਨ ਤੇ ਬੈਰ ਗੁਰਪੂਰੇ ਮਿਲ ਝਗਕ ਚੁਕਾਇਆ ਪੰਚ ਦੂ ਸਭ ਵਸ ਗਤਿ ਆਇਆ ਜਿਸ ਮਨ ਵਸਿਆ ਹਰਿ ਕਾ ਨਾਮ ਨਾਨਕ ਤੇ ਸੁਪਰ ਕੁਰਬਾਨ ਆਸਾ ਮਹੱਲਾ ਪੰਜਵਾ ਗਾ ਵਿਲੇ ਤੂੰ ਗਾਉਣ ਹਾਰੇ ਜੀਵ ਪਿੰਡ ਕੇ ਪ੍ਰਾਣ ਧਾਰੇ ਜਾ ਕੀ ਸੇਵਾ ਸਰਬ ਸੁਖ ਪਾਵੈ ਅਵਰ ਕਾਹੂ ਪਹਿ ਬੋੜ ਨਾ ਜਾਵੈ ਸਦਾ ਆਨੰਦ ਆਨੰਦੀ ਸਾਹਿਬ ਗੁਣ ਨਿਧਾਨ ਨਿਤ ਨਿਤ ਜਾਪੀਐ ਬਲਿਹਾਰੀ ਤਿਸ ਸੰਤ ਪਿਆਰੇ ਜਿਸ ਪ੍ਰਸਾਦ ਬ੍ਰਹਮਨ ਵਾਸੀਐ ਰਹਾਉ ਜਾ ਕਾ ਦਾਨ ਨਿਖੂਟੈ ਨਾਹੀ ਭਲੀ ਭਾਤ ਸਭ ਸਾਜ ਸੁਮਾਹੀ ਜਾ ਕੀ ਬਖਸ਼ ਨਾ ਮੇਟੈ ਕੋਈ ਮਨ ਵਸਾਈਐ ਸਾਚਾ ਸੋਈ ਸਗਲ ਸਮੱਗਰੀ ਗ੍ਰਹਿ ਜਾ ਕੈ ਪੂਰਨ ਪ੍ਰਭ ਕੇ ਸੇਵਕ ਦੂਖ ਨਾ ਝੂਰਨ ਓਟ ਗਹੀ ਨਿਰਭਉ ਪਦ ਪਾਈਐ ਸਾਸ ਸਾਸ ਸੋ ਗੁਣ ਨਿਧ ਗਾਈਐ ਦੂਰ ਨਾ ਹੋਈ ਕਥੂ ਜਾਈਐ ਨਦਰ ਕਰੇ ਤਾਂ ਹਰਿ ਹਰਿ ਪਾਈਐ ਅਰਦਾਸ ਕਰੀ ਪੂਰੇ ਗੁਰੂ ਪਾਸੇ ਨਾਨਕ ਮੰਗੈ ਹਰ ਤਨ ਰਾਸੇ ਆਸਾ ਮਹੱਲਾ ਪੰਜਵਾ ਪ੍ਰਥਮੇ ਮਿਟਿਆ ਤਨ ਕਾ ਦੁਖ ਮਨ ਸਗਲ ਕਹੋ ਆਸੂਖ ਕਰ ਕਿਰਪਾ ਗੁਰ ਦੀਨੋ ਨਾਓ ਬਾਲੀ ਬਾਲੀ ਤਿਸ ਸਤਿਗੁਰ ਕਹੋ ਜਾਓ ਗੁਰ ਪੂਰਾ ਪਾਇਓ ਮੇਰੇ ਭਾਈ ਰੋਗ ਸੋਗ ਸਭ ਦੁਖ ਵਿਨਾਸੇ ਸਤਿਗੁਰ ਕੀ ਸਰਣਾਈ ਰਹਾਉ ਗੁਰ ਕੇ ਚਰਨ ਹਿਰਦੈ ਵਸਾਏ ਮਨ ਚਿੰਤਤ ਸਗਲੇ ਫਲ ਪਾਏ ਅਗਨ ਬੁਝੀ ਸਭ ਹੋਈ ਸਾਂਤੇ ਕਰ ਕਿਰਪਾ ਗੁਰ ਕੀ ਨੀਂਦਾਤੇ ਨਿਥਾਵੇ ਕਉ ਗੁਰ ਦੀਨੋ ਥਾਨ ਨਿਮਾਨੇ ਕਉ ਗੁਰ ਕੀ ਨੋ ਮਾਨ ਬੰਧਨ ਕਾਟ ਸੇਵਕ ਕਰ ਰਾਖੇ ਅੰਮ੍ਰਿਤ ਬਾਣੀ ਰਸਨਾ ਚਾਖੇ ਵਡੈ ਭਾਗ ਪੂਜ ਗੁਰ ਚਰਨਾ ਸਗਲ ਤਿਆਗ ਪਾਈ ਪ੍ਰਭ ਸਰਨਾ ਗੁਰੂ ਨਾਨਕ ਜਾ ਕਉ ਭਇਆ ਦਇਆਲਾ ਸੋ ਜਨ ਹੋਆ ਸਦਾ ਨਿਹਾਲਾ ਆਸਾ ਮਹੱਲਾ ਪੰਜਵਾ ਸਤਿਗੁਰ ਸਾਚੈ ਦੀਆ ਭੇਜ ਚਿਰ ਜੀਵਨ ਉਪਜਾ ਸੰਜੋਗ ਉਦਰੈ ਮਾਹੇ ਆਏ ਕੀਆ ਨਿਵਾਸ ਮਾਤਾ ਕੈ ਮਨ ਬਹੁਤ ਵਿਗਾਸ ਜੰਮਿਆ ਪੂਤ ਭਗਤ ਗੋਬਿੰਦ ਕਾ ਪ੍ਰਗਟਿਆ ਸਾ ਮਹਿ ਲਿਖਿਆ ਧੁਰ ਕਾ ਰਹਾਉ ਦਸੀ ਮਾਸੀ ਹੁਕਮ ਬਾਲਕ ਜਨਮ ਲਿਆ ਮਿਟਿਆ ਸੋਗ ਮਹਾ ਆਨੰਦ ਤੀਆ ਗੁਰਬਾਣੀ ਸਖੀ ਆਨੰਦ ਗਾਵੈ
ਸਾਚੇ ਸਾਹਿਬ ਕੈ ਮਨਿ ਭਾਵੈ ਵਧੀ ਵੇਲ ਬਹੁ ਭੀ ਚਾਲੀ ਧਰਮ ਕਲਾ ਹਰਿ ਬੰਦ ਬਹਾਲੀ ਮਨ ਚਿੰਦਿਆ ਸਤਿਗੁਰੂ ਦਿਵਾਇਆ ਭੈ ਅਚਿੰਤ ਏਕ ਲਿਵ ਲਾਇਆ ਜਿਉ ਬਾਲਕ ਪਿਤਾ ਉਪਰ ਕਰੇ ਬਹੁ ਮਾਣ ਬੁਲਾਇਆ ਬੋਲੈ ਗੁਰ ਕੈ ਭਾਣੇ ਗੁੱਝੀ ਛੰਨੀ ਨਾਹੀ ਬਾਤ ਗੁਰੂ ਨਾਨਕ ਤੁਠਾ ਕੀਨੀ ਦਾਤ ਆਸਾ ਮਹੱਲਾ ਪੰਜਵਾ ਗੁਰ ਪੂਰੇ ਰਾਖਿਆ ਦੇ ਹਾਥ ਪ੍ਰਗਟ ਭਇਆ ਜਨ ਕਾ ਪ੍ਰਤਾਪ ਗੁਰ ਗੁਰ ਜਪੀ ਗੁਰੂ ਗੁਰ ਧਿਆਈ ਜੀਅ ਕੀ ਅਰਦਾਸ ਗੁਰੂ ਪਹਿ ਪਾਈ ਰਹਾਓ ਸਰਨ ਪਰੇ ਸਾਚੇ ਗੁਰਦੇਵ ਪੂਰਨ ਹੋਈ ਸੇਵਕ ਸੇਵ ਜੀਉ ਪਿੰਡ ਜੋਬਨ ਰਾਖੈ ਪ੍ਰਾਨ ਕਹੋ ਨਾਨਕ ਗੁਰ ਕਉ ਕੁਰਬਾਨ ਆਸਾ ਘਰ ਅਠਵਾਂ ਕਾਫੀ ਮਹੱਲਾ ਪੰਜਵਾ ਓਂਕਾਰ ਸਤਿਗੁਰ ਪ੍ਰਸਾਦ ਮੈਂ ਬੰਦਾ ਬੈ ਖਰੀਦ ਸਚ ਸਾਹਿਬ ਮੇਰਾ ਜਿਉ ਪਿੰਡ ਸਭ ਤਿਸਦਾ ਸਭ ਕਿਛ ਹੈ ਤੇਰਾ ਮਾਣ ਨਿਮਾਣੇ ਤੂੰ ਤਨੀ ਤੇਰਾ ਪ੍ਰਵਾਸਾ ਬਿਨ ਸਾਚੇ ਅਨ ਟੇਕ ਹੈ ਸੋ ਜਾਣ ਹੋ ਕਾਚਾ ਰਹਾਓ ਤੇਰਾ ਹੁਕਮ ਅਪਾਰ ਹੈ ਕੋਈ ਅੰਤ ਨਾ ਪਾਏ ਜਿਸ ਗੁਰ ਪੂਰਾ ਭੇਟ ਸੀ ਸੋ ਚੱਲੈ ਰਜਾਏ ਚਤੁਰਾਈ ਸਿਆਣ ਭਾ ਕਿਤੇ ਕਾਮਨਾ ਆਈਐ ਤੁੱਠਾ ਸਾਹਿਬ ਜੋ ਦੇਵੈ ਸੋਈ ਸੁਖ ਪਾਈਐ ਜੇ ਲੱਖ ਕਰਮ ਕਮਾਈਐ ਕਿਛ ਪਵੈ ਨਾ ਬੰਧਾ ਜਨ ਨਾਨਕ ਕੀਤਾ ਨਾਮ ਧਰ ਹੋਰ ਛੋਡਿਆ ਧੰਦਾ ਆਸਾ ਮਹੱਲਾ ਪੰਜਵਾ ਸਰਬ ਸੁਖਾ ਮੈਂ ਪਾਲਿਆ ਹਰ ਜੀਵਨ ਨਾ ਕੋਈ ਗੁਰ ਤੁੱਠੇ ਤੇ ਪਾਈਐ ਸੱਚ ਸਾਹਿਬ ਸੋਈ ਬਲਿਹਾਰੀ ਗੁਰੇ ਆਪਣੇ ਸਤ ਸਤ ਗੁਰਬਾਨਾ ਨਾਮ ਨਾ ਵਿਸਰੋ ਇੱਕ ਖਿਣ ਚਸਾ ਇਹੋ ਕੀ ਜੈਦਾਨਾ ਰਹਾਉ ਭਗਤ ਸੱਚਾ ਸੋਏ ਹੈ ਜਿਸ ਹਰ ਤਨ ਅੰਤਰੇ ਸੋ ਛੂਟੈ ਮਹਾਜਾਲ ਤੇ ਜਿਸ ਗੁਰ ਸ਼ਬਦ ਨਿਰੰਤਰ ਗੁਰ ਕੀ ਮਹਿਮਾ ਕਿਆ ਕਹਾ ਗੁਰ ਵਿਵੇਕ ਸਤ ਸਰ ਉਹ ਆਦ ਜੁਗਾਦੀ ਜੁਹਾ ਜੁਗ ਪੂਰਾ ਪਰਮੇਸ਼ਰ ਨਾਮ ਧਿਆਵੋ ਸਤ ਸਦਾ ਹਰਿ ਹਰ ਮਨਰੰਗੇ ਜਿਉ ਪ੍ਰਾਣ ਧਨ ਗੁਰੂ ਹੈ ਨਾਨਕ ਕੈ ਸੰਗੇ ਆਸਾ ਮਹੱਲਾ ਪੰਜਵਾ ਸਾਈ ਅਲਖ ਅਪਾਰ ਭੋਰੀ ਮਨੁ ਸਹਿ ਦੂਖ ਦਰਦ ਰੋਗ ਮਾਏ ਮੈਂ ਡਾਬ ਨਸੈ ਹਉ ਵੰਜਾ ਕੁਰਬਾਨ ਸਾਈ ਆਪਣੇ ਹੋਵੈ ਅੰਗ ਘਣਾ ਮਨ ਤਨ ਜਾਪਣੇ ਰਹਾਉ ਬਿੰਦਕ ਗਾਲ ਸੁਣੀ ਸੱਚੇ ਤਿਸ ਤਣੀ ਸੁਖੀ ਹੂੰ ਸੁਖ ਪਾਏ ਮਾਏ ਨ ਕੀਮ ਗਣੀ ਨੈਣ ਪਸੰਦੋ ਸੋਏ ਪੇਹ ਮੁਸਤਾਕ ਪਈ ਮੈਂ ਨਿਰਗੁਣ ਵੇਰੀ ਮਾਏ ਆਪ ਲੜ ਲਾਏ ਲਈ ਬੇਦ ਕਥੇ ਸੰਸਾਰ ਹੱਬਾ ਹੂੰ ਬਾਰਾ ਨਾਨਕ ਕਾ ਪਾਦਸਾਹ ਦਿਸੈ ਜਾਹਰਾ ਆਸਾ ਮਹੱਲਾ ਪੰਜਵਾ ਲਾਖ ਭਗਤ ਆਰਾਧੈ ਜਪ ਤੇ ਪੀਓ ਪੀਓ ਕਵਣ ਜੁਗਤ ਮੇਲਾਵੋ ਨਿਰਗੁਣ ਬਿਖਈ ਜੀਓ ਤੇਰੀ ਟੇਕ ਗੋਵਿੰਦ ਗੋਪਾਲ ਦਇਆਲ ਪ੍ਰਭ ਤੂੰ ਸਭਨਾ ਕੇ ਨਾਥ ਤੇਰੀ ਸ੍ਰਿਸ਼ਟਾ ਵਿਰਹਾਓ ਸਦਾ ਸਹਾਈ ਸੰਤ ਪੇਖੈ ਸਦਾ ਹਜੂਰੇ ਨਾਮ ਬਿਹੁਨੜਿਆ ਸੇ ਮਰਨ ਵਿਸੂਰ ਵਿਸੂਰੇ ਦਾਸ ਦਾਸ ਤਨ ਪਾਏ ਮਿਟਿਆ ਤਿੰਨਾ ਗਾਉਣ ਵਿਸਰਿਆ ਜਿੰਨਾ ਨਾਮ ਤਿਨਾੜਾ ਹਾਲ ਕੌਣ ਜੈਸੇ ਪਾਸ ਹਰਿਆਓ ਤੈਸਾ ਸੰਸਾਰ ਸਭ ਨਾਨਕ ਬੰਧਨ ਕਾਟ ਮਿਲਾਵੋ ਆ ਪ੍ਰਭ ਆਸਾ ਮਹੱਲਾ ਪੰਜਵਾ ਹੱਬੇ ਥੋਗ ਵਿਸਾਰ ਏਕੋ ਖਿਆਲ ਕਾਰੇ ਝੂਠਾ ਲਾਹੇ ਗੁਮਾਨ ਮਨ ਤਨ ਅਰਬ ਧਾਰੇ ਆਠ ਪਹਰ ਸਾ ਲਾਹੇ ਸਿਰਜਣ ਹਾਰ ਤੂੰ ਜੀਵਾਂ ਤੇਰੀ ਦਾਤ ਕਿਰਪਾ ਕਰੋ ਮੂੰਹ ਰਹਾਉ ਸੋਈ ਕੰਮ ਕਮਾਏ ਜਿਦ ਮੁਖ ਉਜਲਾ ਸੋਈ ਲੱਗੈ ਸੱਚ ਜਿਸ ਤੂੰ ਦੇਹ ਅੱਲਾ ਜੋ ਨਾ ਟਹੰਦੋ ਮੂਲ ਸੋ ਕਰ ਰਾਤ ਕਾਰੇ ਇੱਕੋ ਚਿਤ ਵਸਾਏ ਕਦੇ ਨਾ ਜਾਏ ਮਾਰ ਤਿੰਨਾ ਪਿਆਰਾ ਰਾਮ ਜੋ ਪ੍ਰਭਾਣਿਆ ਗੁਰਪ੍ਰਸਾਦ ਅਕਥ ਨਾਨਕ ਵਖਾਣਿਆ ਆਸਾ ਮਹੱਲਾ ਪੰਜਵਾ ਜਿੰਨਾ ਨਾ ਵਿਸਰੈ ਨਾਮ ਸੇ ਕਨੇਹਾ ਭੇਦ ਨਾ ਜਾਣੋ ਮੂਲ ਸਾਈ ਜਿਹਾ ਮਨ ਤਨ ਹੋਏ ਨਿਹਾਲ ਤੁਮ ਸੰਗ ਭੇਟਿਆ ਸੁਖ ਪਾਇਆ ਜਨ ਪ੍ਰਸਾਦ ਦੁੱਖ ਸਭ ਮੇਟਿਆ ਰਹਾਉ ਜੇਤੇ ਖੰਡ ਬ੍ਰਹਮੰਡ ਉਧਾਰੇ ਤਿੰਨ ਖੇ ਜਿਨ ਮਨ ਉਠਾ ਆਪ ਪੂਰੇ ਭਗਤ ਸੇ ਜਿਸਨੋ ਮੰਨੇ ਆਪ ਸੋਈ ਮਾਨੀਐ ਪ੍ਰਗਟ ਪੁਰਖ ਪ੍ਰਵਾਨ ਸਭ ਠਾਈ ਜਾਨੀਐ ਦਿਲ ਸਰੈਣ ਆਰਾਧ ਸੰਭਾਲੇ ਸਾਹ ਸਾਹ ਨਾਨਕ ਕੀ ਲੋਚਾ ਪੂਰੇ ਸੱਚੇ ਪਾਤਸ਼ਾਹ ਆਸਾ ਮਹੱਲਾ ਪੰਜਵਾ ਪੂਰ ਰਹਿਆ ਸਭ ਠਾਏ ਹਮਾਰਾ ਖਸਮ ਸੋਏ ਏਕ ਸਾਹਿਬ ਸਿਰ ਛੱਤ ਦੂਜਾ ਨਾਏ ਕੋਏ ਜਿਉ ਪਾਵੈ ਤੋ ਰਾਖ ਰਾਖਣ ਹਾਰਿਆ ਤੁਜਣੇ ਅਵਰ ਨ ਕੋਏ ਨਦਰ ਨਿਹਾਰਿਆ ਰਹਾਉ ਪ੍ਰਤਿਪਾਲੇ ਪ੍ਰਭ ਆਪ ਘਟ ਘਟ ਸਾਰੀਐ ਜਿਸ ਮਨ ਉਠਾ ਆਪ ਤਿਸ ਨਾ ਵਿਸਾਰੀਐ ਜੋ ਕਿਛ ਕਰੇ ਸੋ ਆਪ ਆਪਣ ਭਾਣਿਆ ਭਗਤਾਂ ਕਾ ਸਹਾਈ ਜੁਗ ਜੁਗ ਜਾਣਿਆ ਜਪ ਜਪ ਹਰਿ ਕਾ ਨਾਮ ਕਦੇ ਨਾ ਝੂਰੀਐ ਨਾਨਕ ਦਰਸ ਪਿਆਸ ਲੋਚਾ ਪੂਰੀਐ ਆਸਾ ਮਹੱਲਾ ਪੰਜਵਾ
ਕਿਆ ਸੋ ਵਹਿ ਨਾਮ ਵਿਸਾਰ ਗਾਫਲ ਗਹਿ ਲਿਆ ਕਿਤੀ ਇਤ ਦਰਿਆਏ ਵੰਜਨ ਵਹਦਿਆ ਬੋਹਥੜਾ ਹਰ ਚਰਨ ਮਨ ਚੜ ਲੰਗੀਐ ਆਠ ਪਾਰ ਗੁਣ ਗਾਏ ਸਾਧੂ ਸੰਗੀਐ ਰਹਾਉ ਭੋਗੈ ਭੋਗ ਅਨੇਕ ਵਿਣ ਨਾਵੈ ਸੁਨਿਆ ਹਰ ਕੀ ਭਗਤਿ ਬਿਨਾ ਮਰ ਮਰ ਰੁਨਿਆ ਕੱਪੜ ਭੋਗ ਸੁਗੰਧ ਤਨ ਮਰਦਨ ਮਾਲਣਾ ਬਿਣ ਸਿਮਰਨ ਤਨ ਛਾਰ ਸਰ ਪਰ ਚਲਣਾ ਮਹਾਬਿਕੁਮ ਸੰਸਾਰ ਵਿਰਲੈ ਪੇਖਿਆ ਛੂਟਣ ਹਰ ਕੀ ਸਰਨ ਲੇਖ ਨਾਨਕ ਲੇਖਿਆ ਆਸਾ ਮਹੱਲਾ ਪੰਜਵਾ ਕੋਇ ਨਾ ਕਿਸੀ ਸੰਗ ਕਾਹੇ ਗਰਬੀਐ ਏਕ ਨਾਮ ਆਧਾਰ ਭੋਜਨ ਤਰਬੀਐ ਮੈਂ ਗਰੀਬ ਸਚ ਟੇਕ ਤੂੰ ਮੇਰੇ ਸਤਿਗੁਰੂ ਪੂਰੇ ਦੇਖ ਤੁਮਾਰਾ ਦਰਸ਼ਨੋ ਮੇਰਾ ਮਨ ਧੀਰੇ ਰਹਾਉ ਰਾਜ ਮਾਲ ਜੰਜਾਲ ਕਾਜ ਨਾ ਕਿਤੈ ਗਨੋ ਹਰ ਕੀਰਤਨ ਆਧਾਰ ਨਿਚਲਿਓ ਧਨੋ ਜੇਤੇ ਮਾਇਆ ਰੰਗ ਤੇਤ ਪਛਾਵਿਆ ਸੁਖ ਕਾ ਨਾਮ ਨਿਧਾਨ ਗੁਰਮੁਖ ਗਾਵਿਆ ਸੱਚਾ ਗੁਣੀ ਨਿਧਾਨ ਤੂੰ ਪ੍ਰਭ ਗਹਿਰ ਗੰਭੀਰੇ ਆਸ ਭਰੋਸਾ ਖਸਮ ਕਾ ਨਾਨਕ ਕੇ ਜੀ ਅਰੇ ਆਸਾ ਮਹੱਲਾ ਪੰਜਵਾ ਜਿਸ ਸਿਮਰਤ ਦੁਖ ਜਾਏ ਸਾਜ ਸੁਖ ਪਾਈਐ ਰਹਿਣ ਦਿਨਸ ਕਰ ਜੋੜੇ ਹਰਿ ਹਰ ਧਿਆਈਐ ਨਾਨਕ ਕਾ ਪ੍ਰਭ ਸੋਏ ਜਿਸ ਕਾ ਸਭ ਕੋਏ ਸਰਬ ਰਹਿ ਪਰ ਪੂਰੇ ਸੱਚਾ ਸੱਚ ਸੋਏ ਰਹਾਉ ਅੰਤਰ ਬਾਹਰਿ ਸੰਗ ਸਹਾਈ ਗਿਆਨ ਜੋਗ ਤਿਸੈ ਆਰਾਦ ਮਨਾ ਬਿਨਾਸੈ ਸਗਲ ਰੋਗ ਰਾਖਨ ਹਾਰ ਅਪਾਰ ਰਾਖੈ ਅਗਨ ਮਾਹੇ ਸੀਤਲ ਹਰਿ ਹਰ ਨਾਮ ਸਿਮਰਤ ਤਪਤਿ ਜਾਏ ਸੁਖ ਸਾਜਾ ਨੰਦਕਣਾ ਨਾਨਕ ਜਨ ਧੂਰਾ ਕਾਰਿ ਸਗਲੇ ਸਿਧ ਪਏ ਭੇਟਿਆ ਗੁਰਪੂਰਾ ਆਸਾ ਮਹੱਲਾ ਪੰਜਵਾ ਗੋਬਿੰਦ ਗੁਣੀ ਨਿਧਾਨ ਗੁਰਮੁਖ ਜਾਣੀਐ ਹੋਏ ਕਿਰਪਾਲ ਦਇਆਲ ਹਰ ਰੰਗ ਮਾਣੀਐ ਆਵੋ ਸੰਤ ਮਿਲਾ ਹਰ ਕਥਾ ਕਹਾਣੀਆ ਆਣ ਦਿਨ ਸਿਮਰਾ ਨਾਮ ਤਜ ਲਾਜ ਲੋਕਾਣੀਆ ਰਹਾਉ ਜਪ ਜਪ ਜੀਵਾ ਨਾਮ ਹੋਵੈ ਅੰਤ ਘਣਾ ਮਿਥਿਆ ਮੋਹ ਸੰਸਾਰ ਝੂਠਾ ਵਿਣਸਣਾ ਚਰਨ ਕਮਲ ਸੰਗ ਨੇਹੋ ਕਿਨੈ ਵਿਰਲੈ ਲਾਇਆ ਤਨ ਸੁਹਾਵਾ ਮੁਖ ਜਿਨ ਹਰਿ ਧਿਆਇਆ ਜਨਮ ਮਰਨ ਦੁਖ ਕਾਲ ਸਿਮਰਤ ਮਿਟ ਜਾਵੀ ਨਾਨਕ ਕਹਿ ਸੁਖ ਸੋਏ ਜੋ ਪ੍ਰਭ ਭਾਵੀ ਆਸਾ ਮਹੱਲਾ ਪੰਜਵਾ ਆਵਹੁ ਮੀਤ ਇਕੱਤਰ ਹੋਏ ਰਸ ਕਸ ਸਭ ਪੁੰਚਾ ਅੰਮ੍ਰਿਤ ਨਾਮ ਹਰਿ ਹਰਿ ਜਪਹੁ ਮਿਲ ਪਾਪਾ ਮੁੰਚਾ ਤਤ ਵਿਚਾਰੋ ਸੰਤ ਜਨੋ ਤਾਤੇ ਬਿਗੜ ਨ ਲਾਗੈ ਖੀਨ ਭਏ ਸਭ ਤਸਕਰਾ ਗੁਰਮੁਖ ਜਨ ਜਾਗੈ ਰਹਾਉ ਬੁੱਧ ਗਰੀਬੀ ਖਰਚ ਲੈ ਹੋ ਹਉਮੈ ਬਿਗ ਜਾਰੋ ਸਾਚਾ ਹਟ ਪੂਰਾ ਸੌਦਾ ਵੱਖਰ ਨਾਮ ਵਾ ਪਾਰਹੁ ਜੀਉ ਪਿੰਡ ਤਨ ਅਰਪਿਆ ਸੇਈ ਪਤ ਬੰਤੇ ਆਪ ਨੜੇ ਪ੍ਰਭ ਭਾਣਿਆ ਨਿਤ ਗੇਲ ਕਰੰਤੇ ਦੁਰਮਤ ਮਾਜੋ ਭੀਪ ਤੇ ਬਿਖਲੀ ਪਤ ਕਮਲੀ ਰਾਮ ਰਸਾਇਣ ਜੋ ਰਤੇ ਨਾਨਕ ਸੱਚ ਅਮਲੀ ਆਸਾ ਮਹੱਲਾ ਪੰਜਵਾ ਉਦਮ ਕੀਆ ਕਰਾਇਆ ਆਰੰਭ ਰਚਾਇਆ ਨਾਮ ਜਪੇ ਜਬ ਜੀਵਨਾ ਗੁਰਮੰਤਰ ਦ੍ਰਿੜਾਇਆ ਪਾਏ ਪਰਹ ਸਤਿਗੁਰੂ ਕਹਿ ਜਿਨ ਭਰਮ ਬਿਦਾਰਿਆ ਕਰ ਕਿਰਪਾ ਪ੍ਰਭ ਆਪਣੀ ਸੱਚ ਸਾਜ ਸਵਾਰਿਆ ਰਹਾਉ ਕਰ ਗਹਿ ਲੀਨੇ ਆਪਣੇ ਸੱਚ ਹੁਕਮ ਰਜਾਈ ਜੋ ਪ੍ਰਭ ਦਿੱਤੀ ਦਾਤ ਸਾ ਪੂਰਨ ਵਡਿਆਈ ਸਦਾ ਸਦਾ ਗੁਣ ਗਾਈਐ ਜਪ ਨਾਮ ਮੁਰਾਰੀ ਨੇਮ ਨਿਭਾਇਓ ਸਤਿਗੁਰੂ ਪ੍ਰਭ ਕਿਰਪਾ ਧਾਰੀ ਨਾਮ ਧਨ ਗੁਣ ਗਾਓ ਲਾਭ ਪੂਰਾ ਗੁਰ ਦਿੱਤਾ ਵਣਜਾਰੇ ਸੰਤ ਨਾਨਕਾ ਪ੍ਰਭ ਸਾਹੋ ਅਮਿਤਾ ਆਸਾ ਮਹੱਲਾ ਪੰਜਵਾ ਜਾ ਕਾ ਠਾਕੁਰ ਤੁਸੀਂ ਪ੍ਰਭ ਤਾਕੇ ਵਡਭਾਗਾ ਉਹ ਸੁਹੇਲਾ ਸਾ ਸੁਖੀ ਸਭ ਭ੍ਰਮ ਪਉ ਭਾਗਾ ਹਮ ਚਾਕਰ ਗੋਬਿੰਦ ਕੇ ਠਾਕੁਰ ਮੇਰਾ ਭਾਰਾ ਕਰਨ ਕਰਾਵਣ ਸਗਲ ਵੇਦੇ ਸੋ ਸਤਿਗੁਰੂ ਹਮਾਰਾ ਰਹਾਓ ਦੂਜਾ ਨਾਹੀ ਔਰ ਕੋ ਤਾਕਾ ਭਉ ਕਰੀਐ ਗੁਰ ਸੇਵਾ ਮਹਲ ਪਾਈਐ ਜਗ ਦੁੱਤਰ ਤਰੀਐ ਦ੍ਰਿਸ਼ ਤੇਰੀ ਸੁਖ ਪਾਈਐ ਮਨ ਮਾਇ ਨਿਧਾਨਾ ਜਾ ਕੋ ਤੂੰ ਕਿਰਪਾਲ ਪੈ ਸੇਵਕ ਸੇ ਪਰਵਾਨਾ ਅੰਮ੍ਰਿਤ ਰਸ ਹਰ ਕੀਰਤਨੋ ਕੋ ਬਿਰਲਾ ਪੀਵੈ ਵਜਹੁ ਨਾਨਕ ਮਿਲੈ ਏਕ ਨਾਮ ਰਿਧ ਜਪ ਜਪ ਜੀਵੈ ਆਸਾ ਮਹੱਲਾ ਪੰਜਵਾ ਜਾ ਪ੍ਰਭ ਕੀ ਹਉ ਚੇਰਲੀ ਸੋ ਸਭ ਤੇ ਉੱਚਾ ਸਭ ਕੇਤਾ ਕਾ ਕਾਂਡੀਐ ਥੋਰਾ ਰਮੂਚਾ ਜੀ ਪ੍ਰਾਨ ਮੇਰਾ ਤਨੋ ਸਾਹਿਬ ਕੀ ਮਨਿਆ ਨਾਮ ਜਿਸੈ ਕਹਿ ਉਜਲੀ ਤਿਸ ਦਾਸੀ ਗਨਿਆ ਰਹਾਉ ਬੇ ਪ੍ਰਵਾਹੁ ਆਨੰਦ ਮੈ ਨਾਉ ਮਾਨਕ ਹੀਰਾ ਰੱਜੀ ਤਾਈ ਸਦਾ ਸੁਖ ਜਾ ਕਾ ਤੂੰ ਮੀਰਾ ਸਖੀ ਸਹੇਰੀ ਸੰਗ ਕੀ ਸੁਮਤ ਦ੍ਰਿੜਾਵੋ ਸੇਵਾ ਸਾਧੂ ਭਾਉ ਕਰ ਤਉ ਨਿਧਿਹਾਰੀ ਪਾਵੋ ਸਗਲੀ ਦਾਸੀ ਠਾਕੁਰੈ ਸਭ ਕਹਤੀ ਮੇਰਾ ਜਿਸੈ ਸੀ ਗਾਰੇ ਨਾਨਕਾ ਤਿਸ ਸੁਖੈ ਬਸੇਰਾ ਆਸਾ ਮਹੱਲਾ ਪੰਜਵਾ ਸੰਤਾ ਕੀ ਹੋਏ ਦਾਸਰੀ ਏਹੋ ਅਚਾਰਾ ਸਿਖਰੀ ਸਗਲ ਗੁਣਾ ਗੁਣ ਉਤਮੋ ਭਰਤਾ ਦੂਰ ਨਾ ਪੇਖਰੀ ਇਹੋ ਮਨ ਸੁੰਦਰ ਆਪਣਾ ਹਰਿ ਨਾਮ ਜੀਠੈ ਰੰਗਰੀ
त्याग स्यान चातुरी तू जान को पाल है संगरी रहाओ ਪਰਤਾ ਕਹਿ ਸੋ ਮਾਨੀਐ ਇਹੋ ਸਿਗਾਰ ਬਣਾਏ ਰੀ ਦੂਜਾ ਭਾਉ ਵਿਸਾਰੀਐ ਇਹੋ ਤੰਬੋਲਾ ਖਾਏ ਰੀ ਗੁਰ ਕਾ ਸ਼ਬਦ ਕਰ ਦੀਪ ਕੋ ਇਹ ਸਤ ਕੀ ਸੇਜ ਵਿਛਾਏ ਰੀ ਆਠ ਵਾਰ ਕਰ ਜੋੜ ਰਹੋ ਤਉ ਭੇਟੈ ਹਰਿ ਰਾਏ ਰੀ ਤੇਸੀ ਚੱਜ ਸਿਗਾਰ ਸਭ ਸਾਈ ਰੂਪ ਅਪਾਰ ਰੀ ਸਾਈ ਸੋ ਹਾਗਣ ਨਾਨਕਾ ਜੋ ਪਾਣੀ ਕਰਤਾਰ ਰੀ ਆਸਾ ਮਹੱਲਾ ਪੰਜਵਾਂ ਡੀਗਨ ਡੋਲਾ ਤਉ ਲੋ ਜੋ ਮਨ ਕੇ ਭਰਮਾ ਭ੍ਰਮ ਕਾਟੇ ਗੁਰੇ ਆਪਣਾ ਪਾਏ ਬਿਸਰਾਮਾ ਓਏ ਬਿਖਾਦੀ ਦੁਖੀਆ ਤੇ ਗੁਰ ਤੇ ਹੂਟੇ ਹਮ ਛੂਟੇ ਅਭੁਨਾ ਤੇ ਓਏ ਹਮ ਤੇ ਛੂਟੇ ਰਹਾਓ ਮੇਰਾ ਤੇਰਾ ਜਾਣਤਾ ਤਬ ਹੀ ਤੇ ਬੰਧਾ ਗੁਰ ਕਾਟੀ ਅਗਿਆਨਤਾ ਤਬ ਛੁਟਕੇ ਫੰਧਾ ਜਬ ਲਗ ਹੁਕਮ ਨਾ ਬੂਝਤਾ ਤਬ ਹੀ ਲੋ ਦੁਖੀਆ ਗੁਰਮਿਲ ਹੁਕਮ ਪਛਾਣਿਆ ਤਬ ਹੀ ਤੇ ਸੁਖੀਆ ਨਾ ਕੋ ਦੁਸ਼ਮਨ ਦੁਖੀਆ ਨਾਹੀ ਕੋ ਮੰਦਾ ਗੁਰ ਕੀ ਸੇਵਾ ਸੇਵਕੋ ਨਾਨਕ ਖਸਮੈ ਬੰਦਾ ਆਸਾ ਮਹੱਲਾ ਪੰਜਵਾਂ ਸੂਖ ਸਹਜ ਆਨੰਦ ਕਣਾ ਹਰ ਕੀਰਤਨ ਗਾਓ ਗ੍ਰਹਿ ਨਿਵਾਰੇ ਸਤਿਗੁਰੂ ਦੇ ਆਪਣਾ ਨਾਓ ਬਲਿਹਾਰੀ ਗੁਰੇ ਆਪਣੇ ਸਤ ਸਤ ਬਲ ਜਾਓ ਗੁਰੂ ਬਿਟਾਓ ਹਉ ਵਾਰਿਆ ਜਿਸ ਮਿਲ ਸੱਚ ਸੁਆਓ ਰਹਾਓ ਸਗਨ ਆਪ ਸਗਨ ਤਿਸ ਕੋ ਲਗੈ ਜਿਸ ਜੀਤ ਨਾ ਆਵੈ ਤਿਸ ਜਮ ਨੇ ਨਾ ਆਵੀ ਜੋ ਹਰ ਪ੍ਰਭਾਵੈ ਪੁਨ ਦਾਨ ਜਪ ਤਪ ਜੇਤੇ ਸਭ ਉਪਰ ਨਾਮ ਹਰਿ ਹਰ ਰਸਨਾ ਜੋ ਜਪੈ ਤਿਸ ਪੂਰਨ ਕਾਮ ਪੈ ਬਿਨਸੇ ਭ੍ਰਮ ਮੋਹ ਗਏ ਕੋ ਦਿਸੈ ਨਾ ਬੀਆ ਨਾਨਕ ਰਾਖੇ ਪਾਰ ਬ੍ਰਹਮ ਫਿਰ ਦੁਖ ਨਾ ਥੀਆ ਆਸਾ ਕਰ ਨੌਵਾਂ ਮਹੱਲਾ ਪੰਜਵਾਂ ਇੱਕੋ ਓੰਕਾਰ ਸਤਿਗੁਰ ਪ੍ਰਸਾਦਿ ਚਿਤਵੋ ਚਿਤਵ ਸਰਵ ਸੁਖ ਪਾਵੋ ਆਗੈ ਭਾਵੋ ਕੇ ਨਾ ਭਾਵੋ ਏਕ ਦਾਤਾਰ ਸਗਲ ਹੈ ਜਾ ਚਿਕ ਦੂਸਰ ਕੈ ਪਹਿ ਜਾਵੋ ਹਉ ਮਾਗੋ ਆਣ ਲਜਾਵੋ ਸਗਲ ਛਤਰਪਤੀ ਏਕੋ ਠਾਕੁਰ ਕੌਣ ਸੰਸਰ ਲਾਵੋ ਰਾਵ ਉਠੋ ਬੈਸੋ ਰਹਿ ਪੇਨਾ ਸਾਕੋ ਦਰਸ਼ਨ ਖੋਜ ਖੋ ਜਾਵੋ ਬ੍ਰਹਮਾਦਿਕ ਸਨਕਾਦਿਕ ਸਨਕ ਸਨੰਦਨ ਸਨਾਤਨ ਸੰਤ ਕੁਮਾਰ ਤਿਨ ਕਉ ਮਹਲ ਦੁਰਭਾਵੋ ਅਗਮ ਅਗਮ ਅਗਾਧ ਬੋਧੇ ਕੀਮਤ ਪਰੈ ਨਾ ਪਾਵੋ ਤਾ ਕੀ ਸਰਨ ਸਤਿਪੁਰਖ ਕੀ ਸਤਿਗੁਰ ਪੁਰਖ ਤੇ ਆਵੋ ਭਇਓ ਕਿਰਪਾਲ ਦਇਆਲ ਪ੍ਰਭ ਠਾਕੁਰ ਕਾਟਿਓ ਬੰਧ ਗਿਰਾਵੋ ਕਹੋ ਨਾਨਕ ਜੋ ਸਾਧ ਸੰਗ ਪਾਇਓ ਤਉ ਫਿਰ ਜਨਮ ਨਾ ਆਵੋ ਆਸਾ ਮਹੱਲਾ ਪੰਜਵਾ ਅੰਤਰ ਗਾਵੋ ਬਾਹਰਿ ਗਾਵੋ ਗਾਵੋ ਜਾਗ ਸਵਾਰੀ ਸੰਗ ਚਲਨ ਕਉ ਤੋ ਸਾਧੀ ਨਾ ਗੋਬਿੰਦ ਨਾਮ ਕੇ ਵਿਵਹਾਰੀ ਅਵਰ ਵਿਸਾਰੀ ਵਿਸਾਰੀ ਨਾਮ ਦਾਨ ਗੁਰ ਪੂਰਾ ਦਿਓ ਮੈਂ ਇਹੋ ਆਧਾਰੀ ਰਹਾਓ ਦੁਖਨ ਗਾਵੋ ਸੁਖ ਵੀ ਗਾਵੋ ਮਾਰਗ ਪੰਥ ਸਮਾਰੀ ਨਾਮ ਦ੍ਰਿੜ ਗੁਰਮਨ ਮੈਂ ਦੀਆ ਮੋਰੀ ਤਸਾ ਬੁਝਾਰੀ ਦਿਨ ਵੀ ਗਾਵੋ ਰਹਿਣੀ ਗਾਵੋ ਗਾਵੋ ਸਾਸ ਸਾਸ ਰਸਨਾਰੀ ਸਤ ਸੰਗਤ ਮਹਿ ਵਿਸਾਸ ਹੋਏ ਹਰਿ ਜੀਵਤ ਮਰਤ ਸੰਗਾਰੀ ਜਨ ਨਾਨਕ ਕਉ ਇਹੋ ਦਾਨ ਦੇਹੋ ਪ੍ਰਭ ਪਾਵੋ ਸੰਤਰੇ ਨੂੰ ਧਾਰੀ ਸਰਵਨੀ ਕਥਾ ਨੈਣ ਦਰਸ ਵੇਖੋ ਮਸਤਕ ਗੁਰ ਚਰਨਾਰੀ ਇੱਕ ਓੰਕਾਰ ਸਤਿਗੁਰ ਪ੍ਰਸਾਦਿ ਆਸਾ ਘਰ ਦਸਵਾਂ ਮਹੱਲਾ ਪੰਜਵਾਂ ਜਿਸਨੋ ਤੂੰ ਅਸਥਿਰ ਕਰ ਮਨ ਹੈ ਤੇ ਪਾਹੁਨ ਦੋ ਦਾਹਾ ਪੁੱਤਰ ਕਲੱਤਰ ਗ੍ਰਹਿ ਸਗਲ ਸਮੱਗਰੀ ਸਭ ਮਿਥਿਆ ਸਨਾਹਾ ਰੇ ਮਨ ਕਿਆ ਕਰਹਿ ਹੈ ਹਾਹਾ ਦ੍ਰਿਸ਼ ਦੇਖ ਜੈਸੇ ਹਰ ਚੰਦੌਰੀ ਇਕ ਰਾਮ ਭਜਨ ਲੈ ਲਾਹਾ ਰਹਾਓ ਜੈਸੇ ਵਸਤਰ ਦੇਉ ਡਾਨੇ ਦਿਨ ਦੁ ਚਾਰ ਪੋਰਾਹਾ ਭੀਤ ਉਪਰੇ ਕੇਤਕ ਧਾਈਐ ਅੰਤ ਓਰ ਕੋ ਆਹਾ ਜੈਸੇ ਅੰਬ ਕੁੰਡ ਕਰ ਰਾਖਿਓ ਪਰਤ ਸਿੰਧ ਗਲ ਜਾਹਾ ਆਵ ਗਿਆ ਗਿਆ ਪਾਰ ਬ੍ਰਹਮ ਕੀ ਉਠ ਜਾਸੀ ਮੋਹਤ ਚਸਾ ਰੇ ਮਨ ਲੇਖਾ ਚੱਲ ਹੈ ਲੇਖਾ ਵੈਸੈ ਲੇਖਾ ਲੈ ਦਾਸਾਹਾ ਸਦਾ ਕੀਰਤ ਕਰ ਨਾਨਕ ਹਰ ਕੀ ਉਬਰੇ ਸਤਿਗੁਰ ਚਰਨ ਉਟਾਹਾ ਆਸਾ ਮਹੱਲਾ ਪੰਜਵਾਂ ਅਪੁਸ਼ਟ ਬਾਤ ਤੇ ਪਈ ਸੀਦਰੀ ਦੂ ਦੁਸ਼ ਸਜਨਈ ਅੰਧਕਾਰ ਮੈਂ ਰਤਨ ਪ੍ਰਗਿਆ ਸਿਓ ਮਲੀਨ ਬੋਧਿਆ ਛਨਈ ਜੋ ਕਿਰਪਾ ਗੋਬਿੰਦ ਭਈ ਸੁਖ ਸੰਪਤਿ ਹਰਿ ਨਾਮ ਫਲ ਪਾਏ ਸਤਿਗੁਰ ਮਿਲਈ ਰਹਾਓ ਮੋਹੇ ਕਿਰਪਨ ਕੋ ਕੋਇ ਨਾ ਜਾਣਤ ਸਗਲ ਭਵਨ ਪ੍ਰਗਟਈ ਸੰਗ ਬੈਠਨੋ ਕਹੀ ਨਾ ਪਾਵਤ ਹੁਣ ਸਗਲ ਚਰਨ ਸੇਵਈ ਆਢ ਆਢ ਕੋ ਫਿਰਤ ਢੂਟ ਤੇ ਮਨ ਸਗਲ ਤ੍ਰਿਸ਼ਨ ਬੁੱਝ ਗਈ ਏਕ ਬੋਲ ਵੀ ਖਵਤੋ ਰਾਹੀ ਸਾਧ ਸੰਗ ਸੀਤ ਲਈ ਏਕ ਜਿਹੀ ਗੁਣ ਕਵਨ ਬਖਾਨਾ ਅਗਮ ਅਗਮ ਅਗਮਈ ਦਾਸ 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 ਕੋ ਕਰਿਓ ਜਨ ਨਾਨਕ ਹਰਿ ਸਰਣਈ ਆਸਾ ਮਹੱਲਾ ਪੰਜਵਾਂ ਰੇ ਮੂੜੇ ਲਾਹੇ ਕਹੋ ਤੂੰ ਢੀਲਾ ਢੀਲਾ ਤੋਟੇ ਕਹੋ ਬੇਗ ਧਾਇਆ
ਸਸਤ ਵਖਰ ਤੂੰ ਕਿੰਨਾ ਨਾਹੀ ਪਾਪੀ ਬਾਧਾ ਰੇ ਰਾਇਆ ਸਤਿਗੁਰ ਤੇਰੀ ਆਸ ਆਇਆ ਪਦ ਬਾਣ ਤੇਰੋ ਨਾਮ ਪਾਰ ਬ੍ਰਹਮ ਮੈਂ ਇਹਾ ਉਟਾਇਆ ਰਹਾਉ ਗੰਧਣ ਵੈਣ ਸੁਣਿਆ ਉਰਜਾਵੈ ਨਾਮ ਲੈ ਤਲਕਾਇਆ ਨਿੰਦ ਚਿੰਦ ਕੋ ਬਹੁਤ ਮਾਇਓ ਬੂਝੀ ਉਲਟਾਇਆ ਪਰ ਧਨ ਪਰ ਤਨ ਪਰਤੀ ਨਿੰਦਾ ਖਾਦ ਖਾਏ ਹਰ ਕਾਇਆ ਸਾਜ ਧਰਮ ਸਿਓ ਰੁਚ ਨਹੀਂ ਆਵੈ ਸਤ ਸੁਣਤ ਛੋ ਆਇਆ ਦੀਨ ਦਇਆਲ ਕਿਰਪਾਲ ਪ੍ਰਭ ਠਾਕੁਰ ਭਗਤ ਕੇ ਕਰਿ ਨਾਇਆ ਨਾਨਕ ਆਹੇ ਸਰਨ ਪ੍ਰਭ ਆਇਓ ਰਾਖ ਲਾਜ ਅਪਨਾਇਆ ਆਸਾ ਮਹੱਲਾ ਪੰਜਵਾ ਮਿਥਿਆ ਸੰਗ ਸੰਗ ਲਪਟਾਏ ਮੋਹ ਮਾਇਆ ਕਰ ਬਾਧੇ ਜਹਾ ਜਾਨੋ ਸੋ ਚੀਤ ਨ ਆਵੈ ਅਹੰ ਬੁੱਧ ਭਏ ਆਂਧੇ ਮਨ ਬੈਰਾਗੀ ਕਿਉ ਨ ਰਾਧੇ ਕਾਜ ਕੋਠਰੀ ਮਾਇ ਤੂੰ ਬਸਤਾ ਸੰਗ ਸਗਲ ਬਿਖੈ ਗੀ ਵਿਆਦੇ ਰਹਾਓ ਮੇਰੀ ਮੇਰੀ ਕਰਤ ਦਿਨ ਰਹਿਣ ਬਿਹਾਵੈ ਪਲ ਖਿਣ ਛੀਜੈ ਅਰ ਜਾਧੇ ਜੈਸੇ ਮੀਠੇ ਸਾਧ ਲੋਭਾਏ ਝੂਠ ਧੰਦ ਦੁਰਗਾਧੇ ਕਾਮ ਕ੍ਰੋਧ ਅਰ ਲੋਭ ਮੋਹ ਇਹ ਇੰਦਰੀ ਰਸ ਲਪਟਾ ਦੇ ਦੀਪ ਵਾਰੀ ਪੁਰਖ ਵਿਧਾਤਾ ਬਹੁਰ ਬਹੁਰ ਜਨਮਾ ਦੇ ਜੋ ਭਇਓ ਕਿਰਪਾਲ ਦੀਨ ਦੁਖ ਪੰਜਨ ਤਉ ਗੁਰਮਿਲ ਸਭ ਸੁਗਲਾ ਦੇ ਕਹੋ ਨਾਨਕ ਦਿਨ ਰਹਿਣ ਤੇ ਆਵੋ ਮਾਰ ਕਾਢੀ ਸਗਲ ਉਪਾਧੇ ਇਓ ਜਪਿਓ ਭਾਈ ਪੁਰਖ ਵਿਧਾਤੇ ਭਇਓ ਕਿਰਪਾਲ ਦੀਨ ਦੁਖ ਪੰਜਨ ਜਨਮ ਮਰਨ ਦੁਖ ਲਾਥੇ ਰਹਾਓ ਦੂਜਾ ਆਸਾ ਮਹੱਲਾ ਪੰਜਵਾ ਨਿਮਖ ਕਾਮ ਸਵਾਦ ਕਾਰਣ ਕੋਟ ਦਿਨਸ ਦੁਖ ਪਾਵੈ ਕਰੀ ਮੋਹ ਤਰੰਗ ਮਾਣ ਹੈ ਫਿਰ ਬਹੁਰ ਬਹੁਰ ਪਛਤਾਵੈ ਅੰਧੇ ਚੇਤ ਹਰਿ ਹਰਿ ਰਾਇਆ ਤੇਰਾ ਸੋ ਦਿਨ ਨੇੜੇ ਆਇਆ ਰਹਾਓ ਪਲਕ ਦ੍ਰਿਸ਼ਟ ਦੇਖ ਬੂਲੋ ਆਖ ਨੀਮ ਕੋ ਤੂਮਰ ਜੈਸਾ ਸੰਗ ਬਿਸਿਅਰ ਸਿਉ ਹੈ ਰੇ ਤੈਸੋ ਹੀ ਇਹੋ ਪਰ ਗ੍ਰਹ ਬੈਰੀ ਕਾਰਨ ਭਾਵ ਕਰਤਾ ਬਸਤ੍ਰ ਹੀ ਅਮਾਨਾ ਛੋੜ ਜਾਹੇ ਤਿਨ ਹੀ ਸਿਉ ਸੰਗੀ ਸਾਜਣ ਸਿਉ ਬੈਰਾਨਾ ਸਗਲ ਸੰਸਾਰ ਇਹ ਵਿਧ ਵਿਆਪਿਓ ਸੋ ਉਭਰਿਓ ਜਿਸ ਗੁਰਪੁਰਾ ਕਹੋ ਨਾਨਕ ਭਵ ਸਾਗਰ ਤਰਿਓ ਭੈ ਪੁਨੀਤ ਸਰੀਰਾ ਆਸਾ ਮਹੱਲਾ ਪੰਜਵਾਂ ਦੋਪਦੇ ਲੂਕ ਕਮਾਨੋ ਸੋਈ ਤੁਮ ਪੇਖਿਓ ਮੂਲ ਮੁਗਦ ਮੁਕਰਾਨੀ ਆਪ ਕਮਾਨੇ ਕਹੋ ਲੇ ਬਾਂਧੇ ਫਿਰ ਪਾਛੈ ਪਛਤਾਨੀ ਪ੍ਰਭ ਮੇਰੇ ਸਭ ਦਿਆਗੈ ਜਾਨੀ ਭ੍ਰਮ ਕੇ ਮੂਸੇ ਤੂੰ ਰਾਖਦ ਪਰਦਾ ਪਾਛੈ ਜੀ ਕੀ ਮਾਨੀ ਰਹਾਓ ਜਿਤ ਜਿਤ ਲਾਏ ਤਿਤ ਤਿਤ ਲਾਗੇ ਕਿਆ ਕੋ ਕਰੈ ਪੁਰਾਨੀ ਬਖਸ਼ ਲੈ ਹੋ ਪਾਰ ਬ੍ਰਹਮ ਸੁਆਮੀ ਨਾਨਕ ਸਤ ਕੁਰਬਾਨੀ ਆਸਾ ਮਹੱਲਾ ਪੰਜਵਾ ਆਪਣੇ ਸੇਵਕ ਕੀ ਆਪੇ ਰਾਖੈ ਆਪੇ ਨਾਮ ਜਪਾਵੈ ਜਹਾ ਜਹ ਕਾਜ ਕਿਰਤ ਸੇਵਕ ਕੀ ਤਹਾ ਤਹਾ ਉਠ ਧਾਵੈ ਸੇਵਕ ਕਉ ਨਿਕਟੀ ਹੋਏ ਦਿਖਾਵੈ ਜੋ ਜੋ ਕਹੈ ਠਾਕੁਰ ਪਹਿ ਸੇਵਕ ਤਤਕਾਲ ਹੋਏ ਆਵੈ ਰਹਾਓ ਤਿਸ ਸੇਵਕ ਕਹਿ ਹਉ ਬਲਿਹਾਰੀ ਜੋ ਆਪਣੇ ਪ੍ਰਭਾਵੈ ਤਿਸ ਕੀ ਸੋਏ ਸੁਣੀ ਮਨ ਹਰਿਆ ਇਸ ਨਾਨਕ ਪਰਸਨ ਆਵੈ ਆਸਾ ਕਰ ਗਿਆਰਵਾਂ ਮਹੱਲਾ ਪੰਜਵਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਨਟੁਆ ਭੇਖ ਦਿਖਾਵੈ ਬਹੁ ਵਿਦ ਜੈਸਾ ਹੈ ਉਹ ਤੈ ਸਾਰੇ ਅਨਕ ਜੋਨ ਪ੍ਰਮਿਓ ਪ੍ਰਮ ਪੀਤਰ ਸੁਖੈ ਨਾਹੀ ਪਰਵੇ ਸਾਰੇ ਸਾਜਣ ਸੰਥਾਂ ਵਾਰੇ ਮੀਤਾ ਬਿਨ ਹਰਿ ਹਰਿ ਆਨੀ ਤਾਰੇ ਸਾਧ ਸੰਗ ਮਿਲ ਹਰ ਗੁਣ ਗਾਏ ਉਹ ਜਨਮ ਪਦਾਰਥ ਜੀ ਤਾਰੇ ਰਹਾਓ ਤ੍ਰੈ ਗੁਣ ਮਾਇਆ ਬ੍ਰਹਮ ਕੀ ਕੀਨੀ ਕਹੋ ਕਵਨ ਬਿਦ ਤਰਿਯੈ ਰੇ ਕੂਮਨ ਕੇਰ ਅਗਾਹ ਗਾਖਰੀ ਗੁਰ ਸਬਦੀ ਪਾਰ ਉਤਰਿਯੈ ਰੇ ਖੋਜਤ ਖੋਜਤ ਖੋਜ ਵਿਚਾਰਿਓ ਤਤ ਨਾਨਕ ਹੋ ਜਾਨਾ ਰੇ ਸਿਮਰਤ ਨਾਮ ਨਿਧਾਨ ਨਿਰਮੋਲਕ ਮਨ ਮਾਨਕ ਪਤੀਆਨਾ ਰੇ ਆਸਾ ਮਹੱਲਾ ਪੰਜਵਾਂ ਦੋਪਦੇ ਗੁਰ ਪ੍ਰਸਾਦ ਮੇਰਾ ਮਨ ਵਸਿਆ ਜੋ ਮਾਗੋ ਸੋ ਪਾਵੋ ਰੇ ਨਾਮ ਰੰਗ ਇਹੋ ਮਨ ਤ੍ਰਿਵਤਾ ਨਾ ਬਹੁਰ ਨਾ ਕਥੂ ਧਾਵੋ ਰੇ ਹਮਰਾ ਠਾਕੁਰ ਸਭ ਤੇ ਉੱਚਾ ਰਹਿਣ ਦ੍ਰਿਸ਼ਟਿ ਗਾਵੋ ਰੇ ਖਿਨ ਮੈਂ ਥਾਪ ਉਥਾਪਨ ਹਾਰਾ ਤਿਸ ਤੇ ਤੁਝੈ ਡਰਾਵੋ ਰੇ ਰਹਾਓ ਜਬ ਦੇਖੋ ਪ੍ਰਭ ਆਪਣਾ ਸੁਆਮੀ ਤੋ ਅਵਰਹਿ ਚੀਤ ਨਾ ਪਾਵੋ ਰੇ ਨਾਨਕ ਦਾਸ ਪ੍ਰਭ ਆਪ ਪਹਿਰਾਇਆ ਭ੍ਰਮ ਭਉ ਮੇਟ ਲਿਖਾਵੋ ਰੇ ਆਸਾ ਮਹੱਲਾ ਪੰਜਵਾਂ ਚਾਰ ਬਰਨ ਚੋ ਆ ਕੇ ਮਰਦਨ ਖੱਟ ਦਰਸ਼ਨ ਕਰ ਤਲੀ ਰੇ ਸੁੰਦਰ ਸੁਗਰ ਸਰੂਪ ਸਿਆਨੇ ਪੰਚੋ ਹੀ ਮੋਇ ਛਲੀ ਰੇ ਜਿਨ ਮਿਲ ਮਾਰੇ ਪੰਚ ਸੂਰ ਵੀਰ ਐਸੋ ਕੌਣ ਬਲੀ ਰੇ ਜਿਨ ਪੰਚ ਮਾਰ ਵਿਦਾਰ ਗੁਦਾਰੇ ਸੋ ਪੂਰਾ ਇਹ ਕਲੀ ਰੇ ਰਹਾਓ ਵੱਡੀ ਕੌਮ ਬਸ ਭਾਗਹਿ ਨਾਹੀ ਮੋਹਕੁਮ ਫੌਜ ਹੈ ਠੱਲੀ ਰੇ ਕਹੋ ਨਾਨਕ ਤਿਨ ਜਨ ਨਿਰਦਲਿਆ ਸਾਧ ਸੰਗਤ ਕਹਿ ਚੱਲੀ ਰੇ।